ਪਾਸੇ ਕੈਨੇਡਾ ਦੀ ਲਾਸਟ ਵਾਲੀ ਪ੍ਰੋਵਿੰਸ। ਸੋ ਜਿਹਨੂੰ ਕੋਈ ਵੀ ਰਸਤਾ ਨਹੀਂ ਜਾਂਦਾ, ਆਪਾਂ ਸਮੁੰਦਰ ਪਾਰ ਕਰਕੇ ਚੱਲਾਂਗੇ। ਸਮੁੰਦਰ ਦੇ ਵਿੱਚ ਫੈਰੀ, ਫੈਰੀ ਦੇ ਵਿੱਚ ਹੀ ਆਪਣਾ ਟਰੱਕ ਲੋਡ ਹੋਊਗਾ। ਸੋ ਨੌਰਥ ਸਿਡਨੀ ਤੋਂ ਆਪਾਂ ਰਾਤ ਦੀ ਫੈਰੀ ਹੋਊਗੀ, ਆਪਾਂ ਸ਼ਾਮ ਨੂੰ 8 ਵਜੇ ਤੱਕ ਪਹੁੰਚ ਜਾਵਾਂਗੇ, 11 ਵਜੇ ਫੈਰੀ ਚੱਲੂਗੀ। ਸੋ ਉਹਦੇ ਵਿੱਚ ਆਪਣਾ ਟਰੱਕ ਟ੍ਰੇਲਰ ਲੋਡ ਹੋ ਕੇ ਅਤੇ ਉਹ ਤੋਂ ਫਿਰ 7-8 ਘੰਟੇ ਲਾਊਗੀ ਸਮੁੰਦਰ ਪਾਰ ਕਰਕੇ, ਤਾਂ ਫਿਰ ਅੱਗੇ ਆਪਣੀ 10 ਘੰਟੇ ਦੀ ਡਰਾਈਵ ਹੋਊਗੀ, 9-10 ਘੰਟੇ ਦੀ, ਜਿੱਥੇ ਆਪਣੀ ਡਿਲੀਵਰੀ ਆ। ਨਵੇਂ ਨਵੇਂ ਤੁਹਾਨੂੰ ਵਿਊ ਦੇਖਣ ਨੂੰ ਮਿਲੂਗੇ। ਨੌਰਥ ਸਿਡਨੀ ਤੋਂ ਫੈਰੀ ਮਿਲੂਗੀ ਇੱਥੋਂ ਆਪਣੀ, ਆਪਾਂ ਹੁਣ ਇਸ ਟਾਈਮ ਯਾਰਡ 'ਚ ਖੜ੍ਹੇ ਹਾਂ, 1.5 ਘੰਟਾ ਆਪਾਂ ਨੂੰ ਮੌਂਕਟਨ ਤੱਕ ਲੱਗੂਗਾ, ਮੌਂਕਟਨ ਆਪਣਾ ਟਰਮੀਨਲ ਆ, ਉੱਥੋਂ ਆਪਾਂ ਲੋਡਰ ਟ੍ਰੇਲਰ ਚੱਕਾਂਗੇ। ਉਸ ਤੋਂ ਅੱਗੇ 5 ਘੰਟੇ ਦੀ ਡਰਾਈਵ ਹੋਊਗੀ ਨੌਰਥ ਸਿਡਨੀ ਤੱਕ। ਸੋ ਨੌਰਥ ਸਿਡਨੀ ਤੋਂ ਆਪਾਂ ਰਾਤ ਦੀ ਫੈਰੀ ਹੋਊਗੀ, ਆਪਾਂ ਸ਼ਾਮ ਨੂੰ 8 ਵਜੇ ਤੱਕ ਪਹੁੰਚ ਜਾਵਾਂਗੇ, 11 ਵਜੇ ਫੈਰੀ ਚੱਲੂਗੀ। ਸੋ ਉਹਦੇ ਵਿੱਚ ਆਪਣਾ ਟਰੱਕ ਟ੍ਰੇਲਰ ਲੋਡ ਹੋ ਕੇ ਅਤੇ ਉਹ ਤੋਂ ਫਿਰ 7-8 ਘੰਟੇ ਲਾਊਗੀ ਸਮੁੰਦਰ ਪਾਰ ਕਰਕੇ, ਤਾਂ ਫਿਰ ਅੱਗੇ ਆਪਣੀ 10 ਘੰਟੇ ਦੀ ਡਰਾਈਵ ਹੋਊਗੀ, 9-10 ਘੰਟੇ ਦੀ, ਜਿੱਥੇ ਆਪਣੀ ਡਿਲੀਵਰੀ ਆ। ਸੋ ਆਪਾਂ ਕਰਾਂਗੇ, ਬਣੇ ਰਹੋ ਵੀਡੀਓ ਦੇ ਨਾਲ, ਨਵੇਂ ਨਵੇਂ ਤੁਹਾਨੂੰ ਵਿਊ ਦੇਖਣ ਨੂੰ ਮਿਲੂਗੇ ਅਤੇ ਘੈਂਟ ਘੈਂਟ ਲੋਕੇਸ਼ਨ ਆ। ਕੋਸ਼ਿਸ਼ ਕਰਾਂਗੇ ਕਿ ਡਰੋਨ ਜਿੰਨਾ ਕੁ ਉਡਾ ਸਕਦੇ ਉਨਾ ਕੁ ਉਡਾਈਏ ਅਤੇ ਆਪਾਂ ਹੁਣ ਇੰਸਪੈਕਸ਼ਨ ਪਾ ਲਈਏ ਤਾਂ ਫਿਰ ਚੱਲੀਏ। ਟ੍ਰੇਲਰ ਹੋਊਗਾ ਆਪਣਾ ਫਰੋਜ਼ਨ ਫੂਡ ਆ, ਜਿਹੜਾ ਆਪਣਾ ਜਾਣਾ ਆ ਨਿਊ ਫਾਊਂਡਲੈਂਡ, ਅਤੇ ਲੋਡਰ ਟ੍ਰੇਲਰ ਹੈਗਾ ਆਪਣਾ ਕੈਲਕੋਲਡ ਮਾਊਂਟਨ ਕੜਾ 95-199, ਉਹ ਆਪਾਂ ਚੱਕਾਂਗੇ ਤਾਂ ਉਸ ਤੋਂ ਬਾਅਦ ਆਪਾਂ ਚੱਲ ਪਾਂਗੇ। ਚਲੋ ਬਾਈ ਜੀ, ਲਈਏ ਰੱਬ ਦਾ ਨਾਂ ਅਤੇ ਚੱਲੀਏ ਫਿਰ। ਚਲੋ ਜੀ ਬਾਈ ਜੀ, ਟਾਈਮ ਵੱਜ ਗਏ 11:12 ਪੌਣੇ 1 ਦੇ ਕਰੀਬ ਆਪਾਂ ਮਾਊਂਟਨ ਪਹੁੰਚ ਜਾਵਾਂਗੇ। ਉੱਥੋਂ ਆਪਾਂ ਟ੍ਰੇਲਰ ਚੱਕ ਕੇ, ਬਰੇਕ ਬਰੂਕ ਨਹੀਂ ਆਪਾਂ ਉੱਥੇ ਪਾਉਂਦੇ, ਬਰੇਕ ਬਰੂਕ ਤਾਂ ਆਪਾਂ ਕਿਤੇ ਗਾਂਹ ਚੱਲ ਕੇ ਪਾਵਾਂਗੇ। ਸਤਨਾ ਮਿਹਰ ਕਰਿਓ ਬਾਬਾ ਜੀ। ਚਲੋ ਜੀ, ਇਸ ਟਾਈਮ ਆਪਣੇ ਕੋਲ ਯੂਨਿਟ ਇਕੱਲਾ ਹੀ ਆ, ਟ੍ਰੇਲਰ ਆਪਾਂ ਉੱਥੋਂ ਚੱਕਣਾ, ਮਾਊਂਟਨ ਤੋਂ ਟ੍ਰੇਲਰ ਚੱਕ ਕੇ ਤਾਂ ਫਿਰ ਆਪਾਂ 5 ਘੰਟੇ ਲਗਾਤਾਰ ਚੱਲਣਾ ਹੈ। ਫਿਰ ਆਪਾਂ ਉੱਥੇ ਫੈਰੀ ਅੱਜ ਰਾਤ ਦੀ ਲੈ ਕੇ, ਜੇ ਆਪਾਂ ਨੂੰ ਜਗ੍ਹਾ ਮਿਲ ਗਈ ਤਾਂ, ਕਿਉਂਕਿ ਆਪਣਾ ਦੂਜਾ ਟ੍ਰਿਪ ਆ, ਮੈਂ ਪਹਿਲਾਂ ਵੀ ਇਹ ਲਾਇਆ ਹੋਇਆ ਟ੍ਰਿਪ, ਮੈਂ ਰਾਤੀ 9:30 ਪਹੁੰਚਿਆ ਸੀ ਫੈਰੀ 'ਤੇ, ਅਤੇ ਉਦੋਂ 1-2 ਹੀ ਟਰੱਕ ਦੀ ਪਾਰਕਿੰਗ ਸੀਗੀ ਫੈਰੀ 'ਚ, ਆਪਾਂ ਨੂੰ ਮਿਲ ਗਈ ਸੀ ਜਗ੍ਹਾ। ਸੋ ਅੱਜ ਤਾਂ ਆਪਾਂ ਜਲਦੀ ਪਹੁੰਚ ਜਾਣਾ, ਬਾਬਾ ਮਿਹਰ ਕਰੇ ਆਪਾਂ 8:30 ਵੱਧ ਤੋਂ ਵੱਧ 9 ਵਜੇ ਤੱਕ ਪਹੁੰਚ ਜਾਵਾਂਗੇ। ਤੁਸੀਂ
95-170 ਆਪਾਂ ਨੂੰ ਪਹਿਲਾਂ 95-199 ਗਿਆ ਸੀ। ਸੋ ਆਪਣਾ ਗਲਤ ਬਾਈ ਮਿਸਟੇਕ ਭੇਜ ਹੋ ਗਿਆ ਡਿਸਪੈਚ ਤੋਂ, 95-170 ਆਪਾਂ ਚੱਕ ਲਿਆ ਹੁਣ, ਇੰਸਪੈਕਸ਼ਨ ਕਰ ਲਈ ਹੈ ਨਾ, ਓਕੇ ਆ, ਪੇਪਰ ਬਸ ਚੱਕ ਲਈਏ ਆਪਾਂ। ਪੇਪਰ ਹੁੰਦੇ ਆ ਬਾਈ ਜੀ ਸਾਡੇ ਬੈਕ ਹੈਚ 'ਚ। ਚੱਲ ਵੀ ਚੱਲ ਬਾਈ ਜੀ ਪੇਪਰ, ਟ੍ਰੇਲਰ ਆਪਾਂ ਚੱਕ ਲਿਆ ਨਾ, ਓਕੇ ਰਿਪੋਰਟ। ਫਿਊਲ ਆਪਣੇ ਕੋਲ ਹੈਗਾ 3/4 ਵਾਧੂ ਆ, ਆਪਾਂ ਅੱਗੇ ਜਾ ਕੇ ਦੇਖ ਲਾਂਗੇ, ਜੇ ਘੱਟਦਾ ਹੋਇਆ ਪਵਾ ਲਾਂਗੇ। ਟੈਂਪਰੇਚਰ -7 ਆਲ ਗੁੱਡ ਆ। ਗੱਲਬਾਤ ਆਪਾਂ ਪੇਪਰ ਪੂਪਰ ਭੇਜ ਦਿੰਦੇ ਹਾਂ ਡਿਸਪੈਚ ਨੂੰ, ਭੇਜ ਕੇ ਤਾਂ ਫਿਰ ਆਪਾਂ ਚੱਲਦੇ ਹਾਂ ਜੀ। ਹੁਣ ਆਪਾਂ ਚੱਲੀਏ, ਤਾਂ 5 ਘੰਟੇ ਦੀ ਡਰਾਈਵ ਆ ਆਪਣੀ। ਚਲੋ ਜੀ ਆਪਣਾ ਟਰਮੀਨਲ ਹੈਗਾ ਮਾਊਂਟਨ ਵਾਲਾ ਕੈਲਕੋਲਡ। ਸੋ ਇੱਥੇ ਆਪਣੇ ਸਾਰੇ ਟ੍ਰੇਲਰ ਡਰੋਪ ਹੁੰਦੇ ਆ, ਜਿਹੜੇ ਆਪਣੇ ਪਿੱਛੋਂ ਅੰਟਾਰੀਓ ਮੌਂਟਰੀਆਲ ਵਾਲੋ ਪਾਸਿਓਂ ਲੋਡ ਹੋ ਕੇ ਆਉਂਦੇ ਆ, ਜਿਹਨਾਂ ਦੀ ਡਿਲੀਵਰੀ ਹੁੰਦੀ ਆ ਨਿਊ ਫਾਊਂਡਲੈਂਡ ਜਾਂ ਨੋਵਾ ਸਕੋਸ਼ੀਆ ਜਾਂ ਫਿਰ ਨਿਊ ਬ੍ਰਾਂਸਵਿਕ ਦੇ ਆਲੇ ਦੁਆਲੇ। ਸੋ ਇੱਥੇ ਆਪਣਾ ਜਿੱਦਾਂ ਇਹ ਲੋਡ ਜਿਹੜਾ ਅੰਟਾਰੀਓ ਤੋਂ ਆਇਆ ਆਪਣਾ, ਕੋਨਸਟੋਗਾ ਕੋਲਡ ਸਟੋਰੇਜ ਤੋਂ। ਜਿਹੜਾ ਕਿ ਜਾ ਰਿਹਾ ਹੈਗਾ ਨਿਊ ਫਾਊਂਡਲੈਂਡ। ਪਹਿਲਾਂ ਮੇਰਾ ਇਰਾਦਾ ਸੀਗਾ ਆਪਾਂ ਇੱਥੇ ਬ੍ਰੇਕ ਬਰੂਕ ਕੱਟ ਕੇ ਰੋਟੀ ਰਾਟੀ ਖਾ ਕੇ ਫੇਰ ਹੀ ਚੱਲਦੇ, ਫਿਰ ਮੈਂ ਸੋਚਿਆ ਕਿ ਹਜੇ ਵੱਜੇ ਆ 2 ਵੱਜ ਚੱਲੇ ਆ, ਘੰਟਾ ਕੁ ਚਲਾ ਲੈਂਦੇ ਹਾਂ, ਅੱਗੇ ਜਾ ਕੇ ਰੋਟੀ ਰਾਟੀ ਖਾਂਦੇ ਹਾਂ। ਫਾਊਂਡਲੈਂਡ ਜਿਹੜੀ ਪ੍ਰੋਵਿੰਸ ਆ ਈਸਟ ਵਾਲੇ ਪਾਸੇ ਸਭ ਤੋਂ ਐਂਡ ਤੇ ਆਉਂਦੀ ਆ, ਜਿਹਨੂੰ ਜਾਣ ਵਾਸਤੇ ਸਮੁੰਦਰ ਟੱਪਣਾ ਪੈਂਦਾ ਬਾਈ ਜੀ। ਸਮੁੰਦਰ ਰਸਤਾ ਨਹੀਂ ਕੋਈ ਵੀ ਇੱਧਰੋਂ ਲੱਗਦਾ, ਤੇ ਉੱਧਰ ਜਾਣ ਵਾਸਤੇ ਜਿੰਨੇ ਵੀ ਟਰੱਕ ਲੋਡ ਹੋ ਕੇ ਜਾਂਦੇ ਆ ਜਾਂ ਗੱਡੀਆਂ ਗੁੱਡੀਆਂ ਵਾਲੇ ਜਾਂਦੇ ਆ, ਉਹ ਫੇ
ਫੈਰੀ ਦੇ ਥਰੂ ਹੀ ਜਾਂਦੇ ਆ। ਫੈਰੀ ਉੱਥੋਂ ਚੱਲਦੀ ਹੈ 7-8 ਘੰਟੇ 'ਚ ਸਮੁੰਦਰੋਂ ਪਾਰ ਲਾ ਦਿੰਦੀ ਹੈ। ਉਸ ਤੋਂ ਅੱਗੇ ਆਪਣੀ ਘੱਟੋ ਘੱਟ 8.5-9 ਘੰਟੇ ਦੀ ਡਰਾਈਵ ਆ ਜਿੱਥੇ ਆਪਾਂ ਡਿਲੀਵਰੀ ਕਰਨੀ ਹੈ। ਮੈਂ ਕਿਹਾ ਚਲੋ ਇੱਕ ਗੇੜਾ ਲਾ ਦਈਏ, ਮੌਸਮ ਵਧੀਆ ਗਾਂ ਫਿਰ ਸਨੋਸ ਨੂੰ ਪੈਣ ਲੱਗ ਪੈਣੀ ਆ, ਫਿਰ ਉੱਧਰ ਨੂੰ ਕੰਮ ਚੱਲਦਾ ਆ ਪਰ ਘੱਟ ਜਾਂਦਾ ਕਾਫੀ। ਇੱਕ ਗੇੜਾ ਆਪਾਂ ਪਹਿਲਾਂ ਲਾਇਆ ਸੀਗਾ, ਦੂਸਰਾ ਗੇੜਾ ਆਪਣਾ, ਅਤੇ ਉੱਧਰ ਆਪਾਂ ਦਿਨੇ ਦਿਨੇ ਡਰਾਈਵ ਕਰਦੇ ਹਾਂ ਕਿਉਂਕਿ ਉੱਧਰ ਇੱਕ ਤਾਂ ਰੋਡ ਇੰਨੇ ਕੋਈ ਵਧੀਆ ਹੈ ਨਹੀਂ ਗੇ, ਅਤੇ ਦੂਸਰਾ ਉੱਧਰ ਨੈੱਟਵਰਕ ਕਈ ਜਗ੍ਹਾ 'ਤੇ ਤਾਂ ਬਿਲਕੁਲ ਜ਼ੀਰੋ ਹੋ ਜਾਂਦਾ ਨੈੱਟਵਰਕ। ਸੋ ਇਸ ਕਰਕੇ ਆਪਾਂ ਟਰੱਕ ਟ੍ਰੇਲਰ ਦੀ ਇੰਸਪੈਕਸ਼ਨ ਪੂਰੀ ਤਰੀਕੇ ਨਾਲ ਕਰਕੇ ਚੱਲੇ ਹਾਂ ਕਿ ਤਾਂ ਕਿ ਸਾਨੂੰ ਔਨ ਰੋਡ ਕੋਈ ਪ੍ਰੋਬਲਮ ਨਾ ਆਵੇ। ਆਪਾਂ ਲੈਟਾਂ ਕੱਢ ਕੇ ਤਾਂ ਅੱਗੇ ਆਪਾਂ ਮੇਨ ਹਾਈਵੇ 'ਤੇ ਚੜ੍ਹ ਜਾਣਾ, ਉਸ ਤੋਂ ਬਾਅਦ ਆਪਾਂ ਜਾਣਾ ਸਿੱਧਾ ਆਲ ਦਾ ਵੇ ਹਾਈਵੇ ਨੰਬਰ 2, ਅੱਧੇ ਪੌਣੇ ਘੰਟੇ ਤੱਕ 104 ਹਾਈਵੇ ਨੋਵਾ ਸਕੋਸ਼ੀਆ 'ਚ ਐਂਟਰੀ ਕਰ ਜਾਣਾ ਆਪਾਂ। ਲਓ ਜੀ ਫਾਈਨਲੀ ਹਾਈਵੇ ਨੰਬਰ 2, ਤੁਸੀਂ ਦੇਖ ਸਾਹਮਣੇ ਆ, ਦੇਖ ਸਕਦੇ ਸਾਹਮਣੇ ਨਜ਼ਾਰਾ, ਸਾਹਮਣੇ ਵਿਊ ਚੈੱਕ ਕਰੋ। ਇਹ ਵੀ ਹਾਈਵੇ ਘੱਟੋ ਘੱਟ 5-550 ਕਿਲੋਮੀਟਰ ਲੌਂਗ ਆ, ਯੂਪੀ ਤੋਂ ਜਿਉਂ ਸ਼ੁਰੂ ਹੁੰਦਾ ਨੋਵਾ ਸਕੋਸ਼ੀਆ ਤੱਕ, ਅੱਗੇ ਵੀ ਕੰਟੀਨਿਊ ਹੋ ਜਾਂਦਾ ਅੱਗੇ, ਪਰ ਇਹ ਹਾਈਵੇ 104 ਹੋ ਜਾਂਦਾ ਨੋਵਾ ਸਕੋਸ਼ੀਆ 'ਚ ਆਪਾਂ ਐਂਟਰੀ ਕਰ ਗਏ। ਬਾਕੀ ਵੇਟ ਵੂਟ ਆਪਾਂ ਚੈੱਕ ਨਹੀਂ ਕੀਤਾ ਕਿਉਂਕਿ ਕੈਨੇਡਾ ਦੇ ਵਿੱਚ ਵੇਟ ਉਦਾਂ ਵੀ ਵਾਧੂ ਹੁੰਦਾ ਨਾ, 45-47 ਹਜ਼ਾਰ ਆਪਾਂ ਦੋਨਾਂ ਐਕਸਲਾਂ 'ਤੇ ਚੱਕ ਸਕਦੇ ਹਾਂ, ਇਸ ਕਰਕੇ ਨਥਿੰਗ ਟੂ ਵਰੀ। 100 ਦੇ ਟਰੱਕ ਲਿਆਉਣ ਦੇ ਨਾਲ ਥੋੜ੍ਹੀ ਜਿਹੀ ਪ੍ਰੋਬਲਮ ਇਹ ਪੈ ਗਈ, ਥੋੜ੍ਹਾ ਜਿਹਾ ਟਾਈਮ ਆਪਾਂ ਨੂੰ ਵਾਧੂ ਲੱਗੂਗਾ, ਕਿੱਥੇ 105 'ਤੇ ਟਰੱਕ ਜਾਣਾ, 100 ਦੀ ਸਪੀਡ 'ਤੇ ਆਉਣ ਦੇ ਨਾਲ ਇਕੱਲਾ ਇੰਨਾ ਹੀ ਫਰਕ ਨਹੀਂ ਪਿਆ ਕਿ 5 ਕਿਲੋਮੀਟਰ ਦੀ ਸਪੀਡ ਘੱਟ ਗਈ, ਕਿਉਂਕਿ ਕਈ ਵਾਰੀ ਟ੍ਰੈਫਿਕ ਪੈ ਜਾਂਦੀ ਆ, ਹਿੱਲਾਂ ਹੁੱਲਾਂ ਚੜ੍ਹਨੀਆਂ ਪੈ ਜਾਂਦੀਆਂ ਆਪ ਹਿੱਲ 'ਤੇ, ਉੱਦਾਂ ਵੀ ਜੇ 100 ਦੀ ਸਪੀਡ 'ਤੇ ਬੰਨਿਆ ਤਾਂ ਘੱਟੋ ਘੱਟ 75-80 'ਤੇ ਆ ਜਾਂਦਾ, ਅਤੇ ਨੋਰਮਲ ਵੀ ਜੇ ਕਿਤੇ ਰੋਕਣਾ ਪੈ ਜਾਵੇ ਤਾਂ ਮੇਨਲੀ 95 ਕਿਤੇ ਚੱਲਦਾ, 95-96 'ਤੇ। ਸੋ ਕੋਈ ਚੱਕਰ ਨਹੀਂ, ਬਾਕੀ ਆਪਾਂ ਤੁਰੇ ਜਾਂਦੇ ਹਾਂ, ਆਪਾਂ ਨੂੰ ਕੋਈ ਪ੍ਰੋਬਲਮ ਨਹੀਂ। ਤੁਸੀਂ ਮੋਹਰੇ ਚੈੱਕ ਕਰ ਸਕਦੇ ਹੋ, ਖੁੱਲ੍ਹਾ ਹਾਈਵੇ ਆ, ਕੋਈ ਰਸ਼ ਨਹੀਂ ਗਾ, ਉਹ ਇੱਕ ਟਰੱਕ ਜਾ ਰਿਹਾ ਜਾਂ ਗੱਡੀਆਂ ਕਿਤੇ ਕਿਤੇ ਜਾ ਰਹੀਆਂ, ਕੋਈ ਏਡਾ ਮਸਲਾ ਹੈ ਨਹੀਂ ਗਾ, ਸੋ ਇਸ ਕਰਕੇ ਘਬਰਾਉਣ ਦੀ ਕੋਈ ਲੋੜ ਨਹੀਂ।
ਪਰਮਾਤਮਾ ਨੂੰ ਕੀ ਮਨਜ਼ੂਰ ਆ, ਜੇ ਰਾਤ ਦੀ ਮਿਲਦੀ ਤਾਂ ਰਾਤ ਨੂੰ ਚੜ੍ਹ ਜਾਵਾਂਗੇ, ਠੀਕ ਆ, ਜੇ ਨਹੀਂ ਮਿਲੀ ਤਾਂ ਫਿਰ ਸਵੇਰੇ ਤਾਂ ਹੈ ਹੀ ਆ। ਕਸਬਾ ਆ ਕੋਈ ਟਾਊਨ ਆ ਛੋਟਾ ਜਿਹਾ।
ਮੌਕੇ ਦੀਆਂ ਗਲੀਆਂ ਨਾਲੀਆਂ ਪੱਕੀਆਂ ਆ ਵਿੱਚ ਬਣੀਆਂ ਹੋਈਆਂ। ਉਹ ਆਸੇ ਪਾਸੇ ਪਿੰਡਾਂ ਦੇ ਉਹ ਮੁੰਡੇ ਗਏ ਮਿਲ ਬਈ, ਲੱਗ ਗਿਆ ਹੁਣ ਪਰਦੇਸਾਂ ਵਿੱਚ ਦਿਲ ਨਹੀਂ। ਨਸ਼ਾ ਯਾਰਾਂ ਦੀਆਂ ਗੱਲਾਂ ਚ ਸ਼ਰਾਬ ਵਰਗਾ ਹੁਣ ਲੱਗਦਾ ਕੈਨੇਡਾ ਵੀ, ਪੰਜਾਬ ਵਰਗਾ ਹੁਣ ਲੱਗਦਾ ਕੈਨੇਡਾ ਵੀ, ਪੰਜਾਬ ਵਰਗਾ ਹੁਣ ਲੱਗਦਾ ਕੈਨੇਡਾ ਵੀ, ਪੰਜਾਬ ਵਰਗਾ। ਸਰੀ ਮੈਨੂੰ ਲੱਗੇ ਲੁਧਿਆਣੇ ਵਰਗਾ, ਸਰੀ ਮੈਨੂੰ ਲੱਗੇ ਲੁਧਿਆਣੇ ਵਰਗਾ।
ਬਾਈ ਜੀ ਆਇਆ ਨਜ਼ਾਰਾ। ਸੋ ਲੰਬਿਆਂ ਰੂਟਾਂ ਦੇ ਉੱਤੇ ਗਾਣੇ ਗੁਣੇ ਸੁਣ ਕੇ ਜਾਂ ਸੱਜਣਾ ਮਿੱਤਰਾਂ ਦੇ ਨਾਲ ਗੱਲਾਂ ਬਾਤਾਂ ਕਰਕੇ ਫਿਰ ਹੀ ਸਫ਼ਰ ਲੰਘਦੇ ਆ। ਉੱਦਾਂ ਤੁਹਾਨੂੰ ਪਤਾ ਸਾਰਾ ਦਿਨ ਬਹਿ ਬਹਿ ਕੇ ਵੀ ਬੰਦੇ ਦੀ ਬੱਸ ਹੋ ਜਾਂਦੀ ਹੈ, ਚਲੋ ਕਿਸੇ ਨਾਲ ਗੱਲਬਾਤ ਕਰਦੇ ਕੋਈ ਨਾ ਕੋਈ। ਜਿੱਦਾਂ ਸਾਡਾ ਗਰੁੱਪ ਬਣਿਆ ਹੋਇਆ ਬਲਕ ਦਾ, ਉਹਦੇ ਵਿੱਚ ਆਪਾਂ 10-12 ਮੁੰਡੇ ਹਾਂ। ਜਦੋਂ ਇਕੱਠੇ ਹੀ ਗਰੁੱਪ ਦੇ ਵਿੱਚ ਆ ਜਾਂਦੇ ਹਾਂ ਤਾਂ ਫਿਰ ਕੋਈ ਬੰਦਾ ਕੋਈ ਗੱਲ ਸ਼ੁਰੂ ਕਰ ਲੈਂਦਾ, ਕੋਈ ਬੰਦਾ ਕੋਈ ਗੱਲ ਸ਼ੁਰੂ ਕਰ ਲੈਂਦਾ। ਮਤਲਬ ਜਿਉਂ ਸਵੇਰ ਦੇ ਸ਼ੁਰੂ ਹੁੰਦੇ ਹਾਂ, ਲੜੀ ਟੁੱਟਣ ਨਹੀਂ ਦੇਈ ਦੀ। ਗੱਲਾਂ ਬਾਤਾਂ ਦੇ ਵਿੱਚ ਪਤਾ ਨਹੀਂ ਲੱਗਦਾ ਕਿ ਸਫ਼ਰ ਕਿਹੜੇ ਵੇਲੇ ਲੰਘ ਗਿਆ ਨਾ, ਅਤੇ ਜੇ ਬੰਦਾ ਇਕੱਲਾ ਹੋਵੇ ਫਿਰ ਲੰਬਿਆਂ ਰੂਟਾਂ 'ਤੇ ਸਫ਼ਰ ਕੱਢਣੇ ਵੀ ਔਖੇ ਹੋ ਜਾਂਦੇ ਆ। ਚਲੋ ਮਹਾਰਾਜ ਦੀ ਕਿਰਪਾ ਨਾਲ ਬੰਦੇ ਆਪਣੇ ਨਾਲ ਵਧੀਆ ਸਾਰੇ ਜੁੜੇ ਆ, ਗੱਲਾਂ ਬਾਤਾਂ ਕਰਕੇ ਹਾਸਾ ਮਖੌਲ ਇੱਕ ਦੂਜੇ ਨੂੰ ਕਰਕੇ, ਅਤੇ ਆਪਾਂ ਵਧੀਆ ਟਾਈਮ ਲੰਘਾ ਲੈਂਦੇ ਹਾਂ। ਸਫ਼ਰ ਵੀ ਲੰਘੀ ਜਾਂਦੇ ਆ, 7-8 ਮਹੀਨੇ ਲੱਗ ਗਏ ਆਪਾਂ ਨੂੰ, ਇੱਦਾਂ ਹੀ ਪਤਾ ਨਹੀਂ ਲੱਗਿਆ 2024 ਕਦੋਂ ਸ਼ੁਰੂ ਹੋਇਆ ਕਦੋਂ ਖਤਮ ਹੋ ਚੱਲਾ। ਆਲਮੋਸਟ ਅੱਧੇ ਨਾਲੋਂ ਸਾਲ ਆਪਣਾ ਲੰਘ ਗਿਆ, 4 ਮਹੀਨੇ ਪਿੱਛੇ ਬਚੇ ਆ। ਸੋ ਮਹਾਰਾਜ ਦੀ ਕਿਰਪਾ ਆ, ਬਾਬੇ ਦਾ ਨਾਂ ਲੈ ਕੇ ਸ਼ੁਰੂ ਕਰ ਦੀ ਦਾ ਟ੍ਰਿਪ, ਅਤੇ ਹੋਪਫੁਲੀ ਇਹ ਵੀ ਟ੍ਰਿਪ ਆਪਣਾ ਬਹੁਤ ਵਧੀਆ ਜਾਊਗਾ। ਸੋ ਇਹ ਵਾਲਾ ਟ੍ਰਿਪ ਜਿਹੜਾ ਨਿਊ ਫਾਊਂਡਲੈਂਡ ਨੂੰ ਜਾ ਰਹੇ ਹਾਂ ਆਪਾਂ, ਜਿਵੇਂ ਕਿ ਆਪਾਂ ਆਲਰੇਡੀ ਦੱਸ ਚੁੱਕੇ ਹਾਂ। ਬਾਕੀ ਵੀਡੀਓ ਤੁਸੀਂ ਦੇਖੀ ਜਾਇਓ, ਵੀਡੀਓ ਲੰਬੀ ਹੋਵੇ ਹੋ ਲੈਂਦੇ ਕੋਈ ਚੱਕਰ ਨਹੀਂ, ਪਰ ਇਹ ਟ੍ਰਿਪ ਜਿਹੜਾ ਆ ਅਤੇ ਆਪਾਂ ਕੋਸ਼ਿਸ਼ ਕਰਨਾ ਕਿ ਵਧੀਆ ਨਿਕਲੇ। ਟਰੱਕ ਆਪਣਾ ਆ ਗਿਆ 62 ਦੀ ਸਪੀਡ 'ਤੇ, ਕਿਉਂਕਿ ਥੋੜ੍ਹੀ ਜਿਹੀ ਚੜ੍ਹਾਈ ਉੱਤੇ ਲੋਡ ਆਪਣੇ ਕੋਲ ਹੈਵੀ ਹੈ ਪਿੱਛੇ, ਉਹਦੇ ਕਰਕੇ ਕਈ ਵਾਰੀ ਫਿਰ ਅਪ ਹਿੱਲ ਦੇ ਉੱਤੇ ਸਲੋ ਹੋ ਜਾਂਦਾ ਅਤੇ ਆਪਾਂ ਫਲੈਸ਼ ਚਲਾ ਦਈਦੇ ਆ ਕਿ ਪਿੱਛੇ ਵਾਲੀ ਟ੍ਰੈਫਿਕ ਨੂੰ ਪਤਾ ਲੱਗ ਜਾਏ ਕਿ ਲੋਡ ਆਪਣੇ ਕੋਲ ਹੈਵੀ ਹੈ, ਇਸ ਕਰਕੇ ਪਿੱਛੇ ਪਿੱਛੇ ਹੋ ਕੇ ਰਹਿਣ ਜੀ। ਆਪਣਾ ਰਹਿ ਗਿਆ 90 ਕਿਲੋਮੀਟਰ ਫੈਰੀ ਤੱਕ, ਤਾਂ ਫਾਈਨਲੀ ਆਪਾਂ ਕੈਮਰਾ ਜਿਹੜਾ ਹੈੱਡ 'ਤੇ ਮਾਊਂਟ ਕਰ ਲਿਆ, ਸਾਹਮਣੇ ਵਾਲਾ ਵਿਊ ਤੁਹਾਨੂੰ ਸਿੱਧਾ ਆਊਗਾ ਹੁਣ। ਅਤੇ ਸ਼ਾਮ ਦੇ ਵੱਜ ਗਏ ਆ 7, ਅਤੇ ਆਪਾਂ 8:15 ਵਜੇ ਤੱਕ ਫੈਰੀ ਵਾਲੀ ਲੋਕੇਸ਼ਨ 'ਤੇ ਪਹੁੰਚ ਜਾਵਾਂਗੇ। ਅਤੇ ਮੈਨੂੰ ਲੱਗਦਾ ਕਿ ਫੈਰੀ ਆਪਾਂ ਨੂੰ ਅੱਜ ਰਾਤ ਦੀ ਨਹੀਂ ਮਿਲੂਗੀ, ਆਪਾਂ ਨੂੰ ਵੇਟ ਕਰਨੀ ਪਊਗੀ ਕੱਲ੍ਹ ਤੱਕ। ਬਾਕੀ ਜੇ ਕਿਸਮਤ 'ਚ ਹੋਇਆ ਤਾਂ ਅੱਜ ਰਾਤੋਂ ਰਾਤ ਚੜ੍ਹ ਜਾਵਾਂਗੇ, ਜੇ ਨਹੀਂ ਹੋਇਆ ਤਾਂ ਫਿਰ ਬਾਈ ਜੀ ਵੇਟ ਕਰਨੀ ਪਊਗੀ। ਬਾਕੀ ਤੁਸੀਂ ਵਿਊ ਚੈੱਕ ਕਰੀ ਜਾਓ ਬਾਈ ਜੀ, ਆ ਤੁਸੀਂ GPS ਦੇ ਵਿੱਚ ਦੇਖ ਸਕਦੇ ਹਾਂ ਜਿਹੜਾ ਵੀ ਰਸਤਾ ਆਪਣੇ ਨਾਲ ਜਾਦੇ, ਅਤੇ ਰਾਈਟ ਸਾਈਡ 'ਤੇ ਬਿਲਕੁਲ ਪਾਣੀ ਪਾਣੀ ਆ, ਅਤੇ ਮੈਨੂੰ ਜਗ੍ਹਾ ਨਹੀਂ ਕੋਈ ਮਿਲੀ। ਮੈਂ ਡਰੋਨ ਉਡਾਉਣਾ ਚਾਹੁੰਦਾ ਸੀਗਾ ਪਰ ਕੋਈ ਐਪਰੋਪ੍ਰੀਏਟ ਜਗ੍ਹਾ ਨਹੀਂ ਮਿਲੀ ਜਿੱਥੇ ਆਪਾਂ ਟਰੱਕ, ਆ ਦੇਖੋ ਸਾਈਡ 'ਤੇ ਕਿੱਦਾਂ ਸਮੁੰਦਰ ਹੀ ਸਮੁੰਦਰ ਆ ਬਾਈ ਜੀ, ਪਾਣੀ ਪਾਣੀ ਆ। ਅਤੇ ਮੈਂ ਜਗ੍ਹਾ ਲੱਭ ਰਿਹਾ ਕਿ ਮੈਨੂੰ ਕੋਈ ਜਗ੍ਹਾ ਵਧੀਆ ਜੀ ਮਿਲ ਜੇ ਜਿੱਥੇ ਟਰੱਕ ਸਾਈਡ 'ਤੇ ਸੇਫਲੀ ਪਾਰਕ ਹੋ ਜਾਵੇ, ਅਤੇ ਫਿਰ ਆਪਾਂ ਡਰੋਨ ਡਰੂਨ ਉਡਾ ਲਈਏ ਵਧੀਆ, ਬਾਅਦ 'ਚ ਫਿਰ ਹਨੇਰਾ ਹੋ ਜਾਣਾ। ਅਤੇ ਇਸ ਕਰਕੇ ਮੌਸਮ ਥੋੜ੍ਹਾ ਜਿਹਾ ਠੰਡਾ ਇੱਧਰ ਕਿਉਂਕਿ ਪਾਣੀ ਲੱਗੇ ਹੋਣ ਕਰਕੇ ਤਾਂ ਠੰਡ ਹੋਊਗੀ। ਸਵੇਰੇ ਕਹਿੰਦੇ ਧੁੰਦ ਵੀ ਪੈਂਦੀ ਹੈ, ਅਤੇ ਜਦੋਂ ਆਪਾਂ ਲਾਸਟ ਗੇੜਾ ਲਾਇਆ ਸੀਗਾ ਮੈਨੂੰ ਲੱਗਦਾ ਮਈ 'ਚ ਲਾਇਆ ਸੀ ਸ਼ਾਇਦ ਗੇੜਾ ਆਪਾਂ ਇੱਕ, ਅਤੇ ਉਦੋਂ ਵੀ ਸਵੇਰੇ ਜਦੋਂ ਆਪਾਂ ਉੱਠੇ ਸੀ ਅਤੇ ਫੈਰੀ ਦੇ ਨੇੜੇ ਤੇੜੇ ਜਦੋਂ ਨਿਕਲੇ ਉੱਥੇ ਬਹੁਤ ਜ਼ਿਆਦਾ ਧੁੰਦ ਜੀ ਪਈ ਹੋਈ ਸੀਗੀ। ਅਤੇ ਇਸ ਵਾਰੀ ਵੀ ਇੱਦਾਂ ਦਾ ਮਾਹੌਲ ਕੁਛ ਦੇਖਣ ਨੂੰ ਮਿਲ ਸਕਦਾ। ਸੋ ਇੱਧਰ ਪੂਰਾ ਨਜ਼ਾਰਾ ਪਾਣੀਓ ਪਾਣੀ ਪਾਣੀਓ ਪਾਣੀ, ਦੂਰ ਤੱਕ ਤੁਸੀਂ ਦੇਖ ਸਕਦੇ ਹਾਂ।
ਹਾਈਵੇ ਸਿੰਗਲ ਜਾਂਦਾ ਇਹ 105 ਨੰਬਰ 100 ਦੀ ਸਪੀਡ ਆ ਪਰ ਠੀਕ ਆ ਖੁੱਲ੍ਹਾ ਡੁੱਲਾ ਏਰੀਆ ਕੋਈ ਚੱਕਰ ਨਹੀਂ ਆਰਾਮ ਨਾਲ ਤੁਰੇ ਜਾਂਦੇ ਟ੍ਰੈਫਿਕ ਇੱਧਰ ਕੋਈ ਖਾਸ ਹੈ ਨਹੀਂ ਇੰਨੀ ਤੁਸੀਂ ਦੇਖ ਸਕਦੇ ਦੂਰ ਦੂਰ ਤੱਕ ਨਾ ਤਾਂ ਫਰੰਟ 'ਤੇ ਟ੍ਰੈਫਿਕ ਆ ਕਿਤੇ ਇੱਕ ਦੋ ਕਾਰਾਂ ਆਉਂਦੀਆਂ ਟਰੱਕ ਤਾਂ ਟਾਵਾਂ ਟਾਵਾਂ ਹੀ ਆਉਂਦਾ ਹੈ ਨਾ ਆਉਂਦੇ ਆ ਟਰੱਕ ਕਿਉਂਕਿ ਜਿੰਨੇ ਵੀ ਲੋਡ ਇੱਧਰ ਨੂੰ ਜਾਂਦੇ ਆ ਈਸਟ ਵਾਲੇ ਪਾਸਿਓਂ ਨਿਊ ਬ੍ਰੰਸਵਿਕ ਤੋਂ ਪ੍ਰਿੰਸ ਐਡਵਰਡ ਆਈਲੈਂਡ ਤੋਂ ਨੋਵਾ ਸਕੋਸ਼ੀਆ ਤੋਂ ਨਿਊ ਫਾਉਂਡਲੈਂਡ ਨੂੰ ਉਹ ਇੱਕੋ ਇਹ ਰਸਤਾ ਜਾਂਦਾ ਜਿੱਧਰ ਦੇ ਟਰੱਕ ਜਾਂਦੇ ਆ ਸੋ ਆਹ ਦੇਖੋ ਇੱਥੋਂ ਕਿੰਨਾ ਵਧੀਆ ਵਿਊ ਆ ਸਕਦਾ ਪਰ ਸਾਈਡ 'ਤੇ ਟਰੱਕ ਲਾਉਣ ਨੂੰ ਜਗ੍ਹਾ ਹੈ ਨਹੀਂ ਗੀ ਇਸ ਕਰਕੇ ਆਪਾਂ ਇੱਥੋਂ ਮਾਰ ਖਾਂਦੇ ਹਾਂ ਟਰੱਕ ਲਾਉਣ ਨੂੰ ਜਗ੍ਹਾ ਕਿਤੇ ਬਾਬਾ ਜੀ ਮਿਲ ਜਾਵੇ ਤਾਂ ਧੰਨ ਧੰਨ ਹੋ ਜਾਵੇ ਜੇ ਨਹੀਂ ਮਿਲੀ ਤਾਂ ਫਿਰ ਤਾਂ ਆਪਾਂ ਕੁਛ ਕਰ ਨਹੀਂ ਸਕਦੇ ਫਿਰ ਤਾਂ ਬਸ ਇੱਦਾਂ ਹੀ ਚੱਲੂ ਕੰਮ ਬਾਬਾ ਜੀ ਜਗ੍ਹਾ ਦੇ ਦਿਓ ਕੋਈ ਸਾਈਡ 'ਤੇ ਟਰੱਕ ਲਾਉਣ ਨੂੰ ਬਹੁਤ ਵੀਰਾਂ ਦੀ ਡਿਮਾਂਡ ਆ ਕਹਿੰਦੇ ਕਿ ਜੇ ਨਿਊ ਫਾਉਂਡਲੈਂਡ ਗਏ ਹਾਂ ਤਾਂ ਫਿਰ ਡਰੋਨ ਸ਼ੋਟ ਨਾ ਆਇਆ ਤਾਂ ਫਿਰ ਫਾਇਦਾ ਕੀ ਆ ਫਾਇਦਾ ਕੀ ਆ ਇਸ ਕਰਕੇ ਬਾਈ ਜੀ ਤੁਹਾਡੇ ਸਾਹਮਣੇ ਹੀ ਆ ਹੁਣ ਟਰੱਕ ਰੋਡ 'ਤੇ ਤਾਂ ਲਾਉਣੋ ਰਹੇ ਸਾਈਡ 'ਤੇ ਕੋਈ ਜਗ੍ਹਾ ਮਿਲੇ ਵਧੀਆ ਜੀ ਤਾਂ ਫਿਰ ਉੱਥੇ ਹੀ ਲੱਗ ਸਕਦਾ ਸਾਈਡ 'ਤੇ ਆਪਾਂ ਨੂੰ ਕੋਈ ਜਗ੍ਹਾ ਮਿਲ ਨਹੀਂ ਰਹੀ ਚਲੋ ਖੈਰ ਕੋਈ ਚੱਕਰ ਨਹੀਂ ਤੁਸੀਂ ਬਾਹਰ ਦਾ ਨਜ਼ਾਰਾ ਦੇਖੋ ਨਜ਼ਰ ਸ਼ੀਸ਼ਾ ਥੋੜ੍ਹਾ ਜਿਹਾ ਗੰਦਾ ਹੋਇਆ ਇਹਨੂੰ ਥੋੜ੍ਹਾ ਜਿਹਾ ਇਗਨੋਰ ਕਰਿਓ ਮੈਨੂੰ ਲੱਗਦਾ ਨਹੀਂ ਕਿ ਕੈਮਰੇ 'ਚ ਆ ਰਿਹਾ ਹੋਊਗਾ ਇੰਨਾ ਕਿਉਂਕਿ ਆਹ ਛੋਟੀਆਂ ਛੋਟੀਆਂ ਮੱਖੀਆਂ ਮੱਛਰ ਜਿਹੜਾ ਉਹ ਆ ਕੇ ਲੱਗ ਜਾਂਦੇ ਆ ਸ਼ੀਸ਼ੇ 'ਤੇ ਪਰ ਇਹ ਮੁੜ ਕੇ ਸਾਫ਼ ਵੀ ਨਹੀਂ ਹੁੰਦੇ ਇੰਨਾ ਮਰਜ਼ੀ ਪਾਣੀ ਮਾਰੀ ਚੱਲੋ ਇਹਦਾ ਕਿਤੇ ਟਰੱਕ ਸਟਾਪ 'ਤੇ ਖੜ੍ਹ ਕੇ ਵਾਈਪਰਾਂ ਦੇ ਨਾਲ ਕਲੀਨ ਹੋਊਗਾ ਉੱਦਾਂ ਨਹੀਂ ਹੋਣਾ ਇਹਨੇ ਸੋ ਇਹ ਸਿੱਧਾ ਹੀ ਜਾਊਗਾ ਬਾਈ ਜੀ ਨੌਰਥ ਸਿਡਨੀ ਜਿੱਥੋਂ ਆਪਣੀ ਫੈਰੀ ਚੱਲਦੀ ਆ ਉੱਥੇ ਹੋਰ ਵੀ ਗੱਡੀਆਂ ਵੀ ਆਈਆਂ ਹੋਣੀਆਂ ਟਰੱਕ ਵੀ ਆਏ ਹੋਣੇ ਆ ਸੋ ਆਪਾਂ ਜਿਹੜਾ ਲਾਸਟ ਗੇੜਾ ਲਾਇਆ ਸੀ ਉਹਦੇ ਵਿੱਚ ਰਾਤ ਨੂੰ 11:30 ਵਜੇ ਫੈਰੀ ਚੱਲੀ ਸੀ ਅਤੇ 9 ਵਜੇ ਉਹਨਾਂ ਨੇ ਚੈੱਕ ਇਨ ਕਰਨਾ ਸਟਾਰਟ ਕਰਤਾ ਸੀ 9 ਵਜੇ ਟਰੱਕ ਟਰੁੱਕ ਲੋਡ ਕਰਨੇ ਸਟਾਰਟ ਕਰਤੇ ਸੀ ਅਤੇ 9 ਵਜੇ ਆਪਾਂ ਐਂਟਰੀ ਲੈ ਕੇ ਅਤੇ 10:30 ਅੰਦਰ ਰੂਮ ਮਿਲ ਗਿਆ ਸੀ ਆਪਾਂ ਨੂੰ ਵਧੀਆ ਨਹੀਂ ਤਾਂ ਬਾਕੀ ਕੰਪਨੀਆਂ ਵਾਲੇ ਬਾਈ ਜੀ ਸ਼ੇਅਰਿੰਗ ਦੇ ਵਿੱਚ ਰੂਮ ਦਿੰਦੇ ਆ ਕਿਉਂਕਿ ਇੱਕ ਰੂਮ ਦੇ ਵਿੱਚ ਦੋ ਬੈੱਡ ਹੁੰਦੇ ਆ ਥੋੜ੍ਹਾ ਜਿਹਾ ਰੂਮ ਕੋਈ ਵੱਡਾ ਹੁੰਦਾ ਉਹ 'ਚ 4 ਵੀ ਹੁੰਦੇ ਆ ਤਾਂ ਉਹ ਫਿਰ ਬਾਕੀ ਕੰਪਨੀਜ਼ ਵਾਲੇ ਕੀ ਕਰਦੇ ਆ ਬਾਕੀ ਕੰਪਨੀਆਂ ਦੇ ਨਾਲ ਸ਼ੇਅਰ ਕਰਦੇ ਆ ਪਰ ਬਲਕ ਦੀ ਇਹ ਖਾਸੀਅਤ ਆ ਬਾਈ ਜੀ ਪ੍ਰਾਈਵੇਟ ਰੂਮ ਚਾਹੇ ਜਿੱਦਾਂ ਮੈਂ ਇਕੱਲਾ ਜਾ ਰਿਹਾ ਸਿੰਗਲ ਕਮਰਾ ਮਿਲੂਗਾ ਚਾਹੇ ਉਹ 'ਚ 2 ਬੈੱਡ ਹੋਣ 4 ਹੋਣ ਜੇ ਤੁਸੀਂ ਫੈਮਿਲੀ ਵਾਲੇ ਆ ਤਾਂ ਵੀ ਤੁਸੀਂ ਇੱਕ ਸਿੰਗਲ ਪ੍ਰਾਈਵੇਟ ਰੂਮ 2-4 ਬੈੱਡ ਵਾਲਾ ਲੈ ਸਕਦੇ ਆ ਇਸ ਗੱਲ ਦੀ ਮੌਜ ਆ ਆਪਾਂ ਨੌਰਥ ਸਿਡਨੀ ਪਹੁੰਚ ਗਏ ਹਾਂ ਅਤੇ ਰਸ਼ ਸਾਹਮਣੇ ਦੇਖ ਕੇ ਅੰਦਾਜ਼ਾ ਜਿਹਾ ਲਗਾ ਸਕਦੇ ਹਾਂ ਕਿ ਆਪਾਂ ਨੂੰ ਰਾਤ ਦੀ ਫੈਰੀ ਦੇ ਵਿੱਚ ਜਗ੍ਹਾ ਨਹੀਂ ਮਿਲਣੀ
ਕਿਉਂਕਿ ਲਾਈਨ ਲੱਗੀ ਹੋਈ ਹੈ ਚੈੱਕ ਇਨ 'ਤੇ, ਮੈਨੂੰ ਲੱਗਦਾ ਰਸ਼ ਹੋਊਗਾ। ਅਤੇ ਪਿੱਛੇ ਵੀ ਆਪਣੇ ਲੈਣ ਲੱਗ ਗਈ ਟਰੱਕਾਂ ਦੀ, ਦੋ ਚਾਰ ਟਰੱਕ ਮੋਹਰੇ ਆ ਅਤੇ ਦੋ ਤਿੰਨ ਟਰੱਕ ਆਪਣੇ ਮਗਰ ਲੱਗੇ ਆ। ਸੋ ਮੈਨੂੰ ਲੱਗਦਾ ਨਹੀਂ ਜਗ੍ਹਾ ਮਿਲੂਗੀ, ਬਾਕੀ ਦੇਖਦੇ ਹਾਂ ਚੈੱਕ ਇਨ ਕਰਕੇ, ਚੈੱਕ ਇਨ ਕਰਕੇ ਤੁਹਾਨੂੰ ਦਿੰਦੇ ਹਾਂ ਫਿਰ ਰਿਪੋਰਟ ਕੀ ਹਿਸਾਬ ਕਿਤਾਬ ਆ। ਲਓ ਜੀ ਬਾਈ ਜੀ, ਆਪਾਂ ਹੁਣ ਲੱਗ ਗਏ ਲੈਣ ਦੇ ਵਿੱਚ, ਅਤੇ 10 ਵਜੇ ਚੱਲੇ ਆ, ਇਹਨਾਂ ਨੇ ਲੋਡਿੰਗ ਆਪਣੀ ਸਟਾਰਟ ਕਰਤੀ ਆ। ਲੋਡਿੰਗ ਆਪਣੀ ਸਟਾਰਟ ਹੋ ਚੁੱਕੀ ਆ ਅਤੇ ਆਪਾਂ ਹੁਣ ਲਾਈਨ ਬਣਾ ਕੇ ਤੁਰੇ ਜਾਣਾ। ਉਹ ਆਪਣਾ ਸ਼ਿਪ ਆ ਅੱਗੇ, ਮੈਂ ਤੁਹਾਨੂੰ ਦਿਖਾਉਂਦਾ ਕੈਮਰੇ 'ਚ, ਉਹ ਸਾਹਮਣੇ ਸ਼ਿਪ, ਪਤਾ ਨਹੀਂ ਹੁਣ ਵੀਡੀਓ ਦੇ ਵਿੱਚ ਆ ਰਿਹਾ ਹੋਊਗਾ ਕਿ ਨਹੀਂ। ਇਹ ਦੋ ਲਾਈਨ ਟਰੱਕਾਂ ਦੀ, ਇੱਕ ਥੱਲੇ ਵਾਲਾ ਜਿਹਨੂੰ ਆਪਾਂ ਗਰਾਊਂਡ ਫਲੋਰ ਕਹਿ ਸਕਦੇ ਹਾਂ, ਇੱਕ ਉੱਪਰ ਵਾਲਾ ਜਿਹੜਾ ਟੌਪ ਫਲੋਰ, ਉੱਧਰ ਸ਼ਿਪ ਲੱਗਾ ਹੋਇਆ। ਇਹ ਦੋ ਫਲੋਰ ਆ, ਆਪਣੀ ਵਾਰੀ ਆਈ ਆ ਉੱਪਰ ਵਾਲੇ ਫਲੋਰ 'ਤੇ ਅੱਜ। ਜਿਹੜਾ ਪਹਿਲਾ ਗੇੜਾ ਲਾਇਆ ਸੀ ਉਹਦੇ ਵਿੱਚ ਆਪਣੀ ਵਾਰੀ ਥੱਲੇ ਸੀਗੀ। ਕਿਹੜੀ ਲੇਨ ਦੇ ਵਿੱਚ ਆਪਣਾ ਜਾਣਾ ਹੈ, ਹਾਂਜੀ ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਏਟ ਥ੍ਰੀ ਟੂ ਜ਼ੀਰੋ ਇਹ ਆਪਣੀ ਚਾਬੀ ਆ ਜਿਹਨੂੰ ਆਪਾਂ ਕੀ ਕਾਰਡ ਕਹਿ ਦਿੰਦੇ ਹਾਂ, ਇੱਦਾਂ ਕਰਕੇ ਤਾਂ ਖੁੱਲ੍ਹ ਜਾਣਾ ਬਾਈ ਜੀ। ਖੁੱਲ੍ਹ ਗਿਆ ਤਾਂ ਬਾਈ ਜੀ ਸਮਝੋ ਫਿਰ ਆਪਣਾ ਰੂਮ ਹੋ ਗਿਆ ਰੈਡੀ। ਬੱਲੇ ਬੱਲੇ ਆ ਬਾਈ ਜੀ, ਬੱਲੇ ਬੱਲੇ। ਆਹ ਦੇਖੋ ਇੱਧਰ ਬੈਗ ਬੂਗ ਆਪਣੇ ਲੀੜੇ ਲੱਤੇ ਆਪਾਂ ਚੱਕ ਲਿਆਉਂਦੇ ਆ, ਇੱਥੇ ਕੱਪੜੇ ਕੁਪੜੇ ਟੰਗ ਸਕਦੇ ਹਾਂ। ਬੈਗ ਦੇਖੋ ਬਾਈ ਜੀ, 1 2 3 4 ਬੈੱਡ ਆ ਜਿਹੜਾ ਕਿ ਆਪਾਂ ਨੂੰ ਇਕੱਲਿਆਂ ਨੂੰ ਮਿਲਿਆ, ਸ਼ੇਅਰ ਕਰਨ ਦੀ ਆਪਾਂ ਨੂੰ ਲੋੜ ਨਹੀਂ। ਹੈਗਾ ਆਪਣਾ ਸਾਰਾ ਰੂਮ ਦਾ ਸੈਟਅਪ, ਇੱਧਰ ਵਾਸ਼ਰੂਮ ਆ ਬਾਈ ਜੀ ਆਪਣਾ, ਓਕੇ ਰਿਪੋਰਟ ਆ। ਸ਼ਾਵਰ ਸ਼ੂਵਰ ਲੈ ਕੇ ਸਵੇਰੇ ਸ਼ਾਵਰ ਸ਼ੂਵਰ ਲੈ ਕੇ ਚੱਲਾਂਗੇ ਬਾਈ ਜੀ, ਟੋਰਨ
ਹੁਣ ਇਹਨੂੰ ਬੰਦ ਕਰ ਦਈਏ ਤੇ ਹੁਣ ਬਾਈ ਜੀ ਆਪਾਂ ਸੌਂਦੇ ਹਾਂ, ਆਰਾਮ ਕਰਦੇ ਹਾਂ। ਟਾਈਮ ਆਲਰੇਡੀ ਆਪਣੇ ਕੋਲ 10:30 ਹੋ ਚੁੱਕੇ ਆ ਅਤੇ ਨਿਊ ਫਾਊਂਡਲੈਂਡ ਟਾਈਮ ਦੇ ਹਿਸਾਬ ਨਾਲ ਫੈਰੀ ਆਪਣੀ ਸਵੇਰੇ 7:30 ਪਹੁੰਚ ਜੂਗੀ ਉੱਧਰ ਅਤੇ 7:30 ਤੋਂ ਬਾਅਦ ਆਪਾਂ ਨਿਕਲਦੇ ਨਿਕਲਦੇ 8 ਬ੍ਰੇਕਫਾਸਟ ਕਰਕੇ ਬਾਹਰ ਹੀ ਨਾਲ ਟਿਮ ਹੋਟਨ ਹੈਗਾ ਉੱਥੋਂ ਚਾਹ ਪਾਣੀ ਛੱਕ ਕੇ ਫਿਰ ਆਪਾਂ ਆਲ ਦਾ ਵੇ ਨਿਊ ਫਾਊਂਡਲੈਂਡ ਜਾਵਾਂਗੇ। 8.5-9 ਘੰਟੇ ਦੀ ਡਰਾਈਵ ਸ਼ੋਅ ਕਰ ਰਿਹਾ ਪਰ ਆਪਾਂ 10 ਘੰਟੇ ਲਾ ਕੇ ਚੱਲਾਂਗੇ। 9-9.5 ਘੰਟਿਆਂ ਦੇ ਵਿੱਚ ਆਪਾਂ ਪਹੁੰਚ ਕੇ ਅਤੇ ਕੋਸ਼ਿਸ਼ ਕਰਾਂਗੇ ਡਿਲੀਵਰੀ ਵਾਲੀ ਲੋਕੇਸ਼ਨ ਦੇ ਨੇੜੇ ਤੇੜੇ ਜਾ ਕੇ ਖੜ ਜਾਈਏ ਅਤੇ ਅਗਲੇ ਦਿਨ ਸਵੇਰੇ 8 ਵਜੇ ਡਿਲੀਵਰੀ ਕਰਕੇ ਅਤੇ ਆਪਾਂ ਆਪਣਾ ਟ੍ਰਿਪ ਜਿਹੜਾ ਉਹ ਫਿਨਿਸ਼ ਕਰ ਦਾਂਗੇ। ਠੀਕ ਆ ਬਾਬਿਓ, ਗੁੱਡ ਲੱਕ, ਗੁੱਡ ਨਾਈਟ, ਮਿਲਦੇ ਹਾਂ ਕੱਲ੍ਹ ਨੂੰ ਸਵੇਰੇ। ਸੋ ਜਿੰਨੀ ਕੁ ਵੀਡੀਓ ਬਣੀ ਆ ਉੰਨੀ ਕੁ ਵਧੀਆ ਬਣੀ ਆ, ਡਰੋਨ ਸ਼ੋਟ ਆਪਾਂ ਲੈ ਲਏ 1-2 ਬਟ ਅਟਲਾਂਟਿਕ ਵਾਲੇ ਪਾਸੇ ਨਹੀਂ ਆਪਣੇ ਤੋਂ ਲਿਆ ਹੋਇਆ। ਕੋਸ਼ਿਸ਼ ਕਰਾਂਗੇ ਕੱਲ੍ਹ ਨੂੰ ਜੇ ਕਿਤੇ ਨੇੜੇ ਤੇੜੇ ਫੈਰੀ ਵਿੱਚ ਲਿਆਉਣ ਦੀ ਕੋਸ਼ਿਸ਼ ਕਰਾਂਗੇ। ਬਾਹਰ ਟਰੱਕ ਲਾ ਕੇ ਜੇ ਤਾਂ ਬਣਦਾ ਹੋਇਆ ਮਾਹੌਲ ਚੱਲ ਬਣਾਵਾਂਗੇ, ਨਹੀਂ ਤਾਂ ਫਿਰ ਰੱਬ ਰੱਖਾ। ਗੁੱਡ ਮੋਰਨਿੰਗ, ਕੀ ਹਾਲ ਚਾਲ ਆ? ਅਗਲਾ ਦਿਨ ਚੜ੍ਹ ਗਿਆ, ਨਹਾ ਧੋ ਕੇ ਆਪਾਂ 7:30 ਗਿਆ ਸੀ, 7:30 ਇਹਨਾਂ ਨੇ ਲਾ ਦਿੱਤਾ ਪੂਰਾ ਅਤੇ ਆਪਾਂ ਹੁਣ ਬਸ ਆ ਆਫ ਲੋਡਿੰਗ ਕਰ ਰਹੇ। ਅੱਗੇ ਦੇਖੋ ਲੈਨ ਲੱਗੀ ਆ, ਆਪਾਂ ਫਿਲਹਾਲ ਫੈਰੀ ਦੇ ਵਿੱਚ ਹੀ ਹਾਂ। ਸੋ ਇੱਥੋਂ ਆਫ ਲੋਡਿੰਗ ਹੋ ਕੇ ਹੁਣ ਬਾਹਰ ਨਿਕਲਣਗੇ ਅਤੇ ਆਪਾਂ ਨੂੰ ਪ੍ਰੀ ਟ੍ਰਿਪ ਕਰਨ ਦਾ ਵੀ ਟਾਈਮ ਨਹੀਂ ਦਿੱਤਾ ਇਹਨਾਂ ਨੇ। ਹੁਣ ਬਾਹਰ ਨਿਕਲ ਕੇ ਉੱਥੇ ਬਾਹਰ ਨਿਕਲ ਕੇ ਪ੍ਰੀ ਟ੍ਰਿਪ ਕਰਦੇ ਹਾਂ, ਹੈ ਨਾ, ਚਾਹ ਪਾਣੀ ਪੀਂਦੇ ਹਾਂ ਫਿਰ ਆਪਾਂ ਅੱਗੇ ਚਾਲੇ ਪਾਵਾਂਗੇ, ਹੈ ਨਾ। ਸਭ ਤੋਂ ਪਹਿਲਾਂ ਬਾਈ ਜੀ ਸ਼ੁਕਰ ਗੁਜ਼ਾਰ ਹਾਂ ਪਰਮਾਤਮਾ ਦੇ ਜਿਹਨੇ ਇੰਨਾ ਬਲ ਬਖਸ਼ਿਆ ਬੰਦਿਆਂ ਨੂੰ ਇੱਦਾਂ ਤਕੜਾ ਜਗਾੜ ਬਣਾਉਣ ਲਈ। ਅਤੇ ਦੂਸਰਾ ਬਾਈ ਜੀ ਸਦਕੇ ਜਾਂਦੇ ਹਾਂ ਬੰਦਿਆਂ ਦੇ ਜਿਨ੍ਹਾਂ ਨੇ ਦਿਮਾਗ ਲਾ ਕੇ ਦੇਖੋ ਕਿੱਡਾ ਤਕੜਾ ਕਾਰੋਬਾਰ ਖੜ੍ਹਾ ਕੀਤਾ ਹੈ। ਮੈਨੂੰ ਲੱਗਦਾ ਕਿ ਘੱਟੋ ਘੱਟ 50-60 ਟਰੱਕ ਇਹਦੇ ਵਿੱਚ, ਬਾਕੀ ਗੱਡੀਆਂ ਦਾ ਪਤਾ ਨਹੀਂ, ਕਿੰਨੇ ਰੂਮ ਆ ਉੱਤੇ, ਰੈਸਟੋਰੈਂਟ ਬਣੇ ਆ। ਗੱਲਬਾਤ ਆ ਬਾਈ ਜੀ ਪੂਰੀ ਇਹਨਾਂ ਦੀ। ਸੋ ਇਹ ਰੈਂਪ ਆ, ਇਹਦੇ ਨਾਲ ਆ ਕੇ ਇਹ ਲੱਗ ਜਾਂਦੀ ਆ, ਇੱਥੋਂ ਬਸ ਸਿੱਧਾ ਆਫ ਲੋਡਿੰਗ ਕਰਾ ਦਿੰਦੇ ਆ ਬਾਹਰ ਨੂੰ।
ਵੈਲਕਮ ਬੈਕ ਟੂ ਨਿਊਫਾਊਂਡਲੈਂਡ ਐਂਡ ਲੈਬਰਾਡੋਰ। ਮਹਾਰਾਜ ਦੀ ਕਿਰਪਾ ਨਾਲ ਜੀ ਆਪਾਂ ਪਹੁੰਚ ਚੁੱਕੇ ਹਾਂ, ਐਂਟਰੀ ਮਾਰ ਲਈ ਆ ਨਿਊਫਾਊਂਡਲੈਂਡ ਦੇ ਵਿੱਚ। ਜਸਟ ਐਂਟਰ ਹੋਏ ਹਾਂ ਫੈਰੀ ਤੋਂ, ਜਿੱਦਾਂ ਹੀ ਆਪਾਂ ਉਤਰਦੇ ਹਾਂ ਨਿਊਫਾਊਂਡਲੈਂਡ ਸ਼ੁਰੂ ਹੋ ਜਾਂਦਾ। ਅਤੇ ਇੱਥੋਂ ਬਾਈ ਜੀ ਆਪਾਂ ਘੱਟੋ ਘੱਟ 850 ਕਿਲੋਮੀਟਰ ਦੀ ਡਰਾਈਵ ਕਰਾਂਗੇ ਅੱਜ, ਜਿੱਥੇ ਆਪਣੀ ਲੋਕੇਸ਼ਨ ਆ। ਡਿਲੀਵਰੀ ਆਪਣੀ ਕੱਲ੍ਹ ਨੂੰ ਸਵੇਰੇ 8 ਵਜੇ ਆ। ਕੋਸ਼ਿਸ਼ ਕਰਾਂਗੇ ਕਿ ਪਿੱਛੇ ਘੰਟਾ ਖੰਡ ਜਾਂ ਨੇੜੇ ਤੇੜੇ ਜਿਹੜਾ ਵੀ ਸਾਨੂੰ ਕੋਈ ਟਰੱਕ ਸਟੋਪ ਜਾਂ ਰੈਸਟ ਏਰੀਆ ਸਾਨੂੰ ਲੱਭਿਆ, ਕਿਉਂਕਿ ਇੱਧਰ ਕੋਈ ਬਹੁਤੇ ਵੱਡੇ ਟਰੱਕ ਸਟੋਪ ਵੀ ਹੈ ਨਹੀਂ ਕਿ ਟਾਵਾਂ ਟਾਵਾਂ ਟਰੱਕ ਸਟੋਪ ਤੁਹਾਨੂੰ ਮਿਲਣਾ। ਬੋਰਡ ਚੈੱਕ ਕਰੋ ਬਾਈ ਜੀ, ਨਿਊਫਾਊਂਡਲੈਂਡ ਐਂਡ ਲੈਬਰਾਡੋਰ ਵੈਲਕਮ ਕਰਦਾ ਆਪਣਾ। ਪਹੁੰਚ ਚੁੱਕੇ ਹਾਂ ਆਪਾਂ ਈਸਟ ਵਾਲੇ ਸਭ ਤੋਂ ਸਿਖਰ 'ਤੇ ਸਮੁੰਦਰ ਪਾਰ ਕਰਕੇ। ਸੋ ਫੈਰੀ ਦਾ ਐਕਸਪੀਰੀਅੰਸ ਵਧੀਆ ਸੀਗਾ ਆਪਣਾ, 11 ਵਜੇ ਚੱਲ ਪਏ ਸੀ, 7:30 ਨਿਊਫਾਊਂਡਲੈਂਡ ਟਾਈਮ ਦੇ ਹਿਸਾਬ ਨਾਲ ਉਹਨੇ ਲਾ ਦਿੱਤਾ, ਕਿਉਂਕਿ ਨਿਊਫਾਊਂਡਲੈਂਡ ਦਾ ਜਿਹੜਾ ਟਾਈਮ ਆ ਨੋਵਾ ਸਕੋਸ਼ੀਆ ਪ੍ਰਿੰਸ ਐਡਵਰਡ ਆਈਲੈਂਡ ਨਿਊ ਬ੍ਰਾਂਸਵਿਕ ਤੋਂ 1 ਘੰਟਾ ਅੱਗੇ ਆ। ਅਤੇ ਮੋਂਟਰੀਅਲ ਟੋਰਾਂਟੋ ਦੀ ਗੱਲ ਕਰੀਏ ਉੱਥੋਂ 1.5 ਘੰਟਾ ਅੱਗੇ ਆ। ਤਾਂ ਪੂਰੇ ਕਨੇਡਾ ਦੇ ਵਿੱਚ ਜਿਹੜਾ ਟਾਈਮ ਜ਼ੋਨ ਆ ਫਰਕ ਆ ਨਾ, ਮੋਂਟਰੀਅਲ ਟੋਰਾਂਟੋ ਦਾ ਟਾਈਮ ਇੱਕੋ ਆ। ਈਸਟ ਵਾਲੇ ਪਾਸੇ ਆ ਜਾਈਏ, ਨਿਊ ਬ੍ਰਾਂਸਵਿਕ ਨੋਵਾ ਸਕੋਸ਼ੀਆ ਪ੍ਰਿੰਸ ਐਡਵਰਡ ਆਈਲੈਂਡ ਉਹ 1 ਘੰਟਾ ਮੋਂਟਰੀਅਲ ਟੋਰਾਂਟੋ ਤੋਂ ਅੱਗੇ ਆ। ਅਤੇ ਹੋਰ ਸਾਈਡ 'ਤੇ ਆ ਜਾਈਏ ਸਿਖਰ 'ਤੇ ਨਿਊਫਾਊਂਡਲੈਂਡ ਲੈਬਰਾਡੋਰ ਉਹ 1.5 ਘੰਟਾ ਨਿਊ ਬ੍ਰਾਂਸਵਿਕ ਪ੍ਰਿੰਸ ਐਡਵਰਡ ਆਈਲੈਂਡ ਨੋਵਾ ਸਕੋਸ਼ੀਆ ਤੋਂ ਵੀ ਅੱਗੇ ਆ। BC 'ਚ ਚਲੇ ਜਾਈਏ ਉਹ 3-4 ਘੰਟੇ ਪਿੱਛੇ ਆ। ਸੋ ਆਲ ਓਵਰ ਕਨੇਡਾ 'ਚ 3-4 ਟਾਈਮ ਜ਼ੋਨ ਪੈਂਦੇ ਆ। ਅਤੇ ਸਪੀਡ ਬਾਈ ਜੀ ਹੈਗੀ 70 ਦੀ, ਅਤੇ ਇਸ ਕਰਕੇ ਟਰੱਕ ਆਪਾਂ ਸਲੋਅ ਕਰ ਲਈਏ। ਫੈਰੀ ਤੋਂ ਜਿੱਦਾਂ ਹੀ ਆਪਾਂ ਬਾਹਰ ਨਿਕਲਦੇ ਹਾਂ, ਨਾਲ ਹੀ ਆਈ ਥਿੰਕ 1 ਕਿਲੋਮੀਟਰ ਵੀ ਨਹੀਂ ਹੈਗਾ, 1 ਕਿਲੋਮੀਟਰ ਤੋਂ ਵੀ ਘੱਟ ਆ, ਸਾਈਡ 'ਤੇ ਟਰੱਕ ਲੱਗ ਜਾਂਦਾ। ਟਿਮ ਹੋਟਨ ਹੈਗਾ ਚਾਹ ਪਾਣੀ, ਉੱਥੇ ਡਰਾਈਵਰ ਸਾਈਡ 'ਤੇ ਫੁੱਲ ਕਰਕੇ ਸ਼ੋਲਡਰ 'ਤੇ ਰੋਕ ਲੈਂਦੇ ਆ, ਅਤੇ ਉੱਥੋਂ ਫਿਰ ਚਾਹ ਪਾਣੀ ਆਪਣਾ ਬ੍ਰੇਕਫਾਸਟ ਚੱਕ ਕੇ ਤਾਂ ਫਿਰ ਆਪਾਂ ਤੁਰ ਪਏ ਹਾਂ। ਸੋ ਇੱਥੋਂ ਆਪਾਂ ਅਰਾਊਂਡ 2.5-3 ਘੰਟੇ ਦੀ ਡਰਾਈਵ ਆ। ਇਰਵਿੰਗ ਦਾ ਜਿਹੜਾ ਡੀਅਰ ਲੇਕ ਵਾਲਾ ਬਿਗ ਟਰੱਕ ਸਟੋਪ ਆਪਾਂ ਉੱਥੋਂ ਆਪਾਂ ਫਿਊਲਿੰਗ ਕਰਾਵਾਂਗੇ, ਤੇਲ ਪਾਣੀ ਇੱਕ ਵਾਰੀ ਫੁੱਲ ਕਰਾ ਲਈਏ, ਕਿਉਂਕਿ ਰੀਫਰ ਦੇ ਵਿੱਚ ਵੀ ਤੇਲ ਪੈਣ ਵਾਲਾ, ਕਿਉਂਕਿ -10 ਦੇ ਟੈਂਪਰੇਚਰ ਚੱਲਦਾ, ਉਹ ਵੀ ਮਿੰਟੋ ਮਿੰਟ ਹੀ ਖਤਮ ਹੋਈ ਜਾਂਦਾ ਹੈ ਨਾ, ਮਿੰਟੋ ਮਿੰਟ ਹੀ ਚੱਲੀ ਜਾਂਦਾ ਉਹ ਵੀ, ਕਿਉਂਕਿ ਇੱਕ ਲੱਗਾ ਕੰਟੀਨਿਊਸ 'ਤੇ ਆ ਅਤੇ ਉਹਨੇ ਮਿੰਟੋ ਮਿੰਟ ਚੱਕੀ ਜਾਣਾ। ਇਸ ਕਰਕੇ ਆਪਾਂ ਅੱਜ ਇਹ ਟਰੱਕ ਅਤੇ ਟ੍ਰੇਲਰ ਫੁੱਲ ਕਰਾ ਲੈਣਾ, ਉਸ ਤੋਂ ਬਾਅਦ ਸਾਨੂੰ ਲੋੜ ਨਹੀਂ ਪੈਣੀ, ਫੈਰੀ ਪੂਰੀ ਦੁਬਾਰਾ ਚੜ੍ਹ ਕੇ ਵਾਪਸ ਆ ਜਾਣਾ ਆਪਾਂ, ਫਿਰ ਅਸੀਂ ਆਪਣੇ ਏਰੀਏ 'ਤੇ ਪਾਵਾਂਗੇ। ਬਾਕੀ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ, ਆਪਾਂ ਆਰਾਮ ਨਾਲ ਜਾਣਾ ਅੱਜ, ਕਿਉਂਕਿ ਟਾਈਮ ਆਪਣੇ ਖੁੱਲ੍ਹਾ, ਡਿਲੀਵਰੀ ਹੈਗੀ ਆਪਣੀ ਕੱਲ੍ਹ ਨੂੰ। ਇਹ ਵੀ ਜਿਹੜਾ ਹਾਈਵੇ ਨੰਬਰ 1 ਨਹੀਂ ਜਾਂਦਾ ਈਸਟ ਵਾਲੇ ਪਾਸੇ ਨੂੰ, ਜੋ ਮੋਂਟਰੀਅਲ ਤੋਂ ਆਪਾਂ ਨਿਕਲਦੇ ਹਾਈਵੇ 2 ਸ਼ੁਰੂ ਹੁੰਦਾ ਨਿਊ ਬ੍ਰਾਂਸਵਿਕ ਦਾ ਨਾ, ਫਿਰ ਨੋਵਾ ਸਕੋਸ਼ੀਆ 'ਤੇ 104 ਹੋ ਜਾਂਦਾ, 105 ਹੋ ਜਾਂਦਾ, ਫਿਰ ਫੈਰੀ ਆ ਜਾਂਦੀ, ਫੈਰੀ ਟੱਪ ਕੇ ਜਿਹੜਾ ਹਾਈਵੇ ਆ। ਆਹ ਦੇਖੋ ਇੰਸਪੈਕਸ਼ਨ ਸਟੇਸ਼ਨ ਆ, ਉਹ ਦੇਖੋ ਹੁਣ ਲਾਈਟ ਚੱਲ ਰਹੀ ਹੈ, ਇਹਦਾ ਮਤਲਬ ਸਾਨੂੰ ਹੁਣ ਅੰਦਰ ਜਾਣਾ ਪੈਣਾ ਇਹਦੇ। ਜੇ ਤਾਂ ਲਾਈਟਾਂ ਚੱਲ ਰਹੀਆਂ ਹੋਣਗੀਆਂ ਤਾਂ ਸਕੇਲ ਓਪਨ ਆ ਨਾ,
2 ਕਿਲੋਮੀਟਰ ਤੇ ਆ ਲਾਈਟਾਂ ਚੱਲ ਰਹੀਆਂ, ਆਪਾਂ ਨੂੰ ਅੰਦਰ ਜਾਣਾ ਪੈਣਾ ਆ। ਸੋ ਕਈ ਜਗ੍ਹਾ ਤੇ ਜਿੱਦਾਂ ਨਿਊ ਬ੍ਰਾਂਸਵਿਕ ਦੇ ਵਿੱਚ ਵੀ ਕੋਈ ਸਕੇਲਾਂ ਹੈਗੀਆਂ, ਉੱਥੇ ਸਿੱਧਾ ਓਪਨ ਜਾਂ ਕਲੋਜ਼ ਲਿਖਿਆ ਹੁੰਦਾ ਹੈ ਨਾ। ਜੇ ਓਪਨ ਲਿਖਿਆ ਹੈ ਤਾਂ ਮਤਲਬ ਸਕੇਲ ਖੁੱਲ੍ਹੀ, ਆਪਾਂ ਨੂੰ ਅੰਦਰ ਜਾਣਾ ਪਊਗਾ। ਜੇ ਬਾਈਪਾਸ ਟੂ ਸਕੇਲ ਲਿਖਿਆ ਤਾਂ ਫਿਰ ਤੁਸੀਂ ਸਿੱਧਾ ਲੰਘ ਜਾਓ, ਅੰਦਰ ਜਾਣ ਦੀ ਲੋੜ ਨਹੀਂ। ਕਈਆਂ ਜਗ੍ਹਾ 'ਤੇ ਲਾਈਟਸ ਲੱਗੀਆਂ ਹੁੰਦੀਆਂ, ਜਿੱਦਾਂ ਇਹ ਲਾਈਟ ਲੱਗੀ ਸੀਗੀ ਨਾ, ਲਾਈਟ ਫਲੈਸ਼ ਕਰਦੀ ਹੈ, ਇਟ ਮੀਨਸ ਸਕੇਲ ਓਪਨ ਆ, ਅਤੇ ਅੰਦਰ ਜਾਣਾ ਪੈਣਾ। ਜੇ ਨਹੀਂ ਜਾਊਂਗੇ ਤਾਂ ਫਿਰ ਇੱਕ ਵਾਰੀ ਕਰਕੇ ਦੇਖ ਲਓ, ਤੁਹਾਨੂੰ ਆਪੇ ਪਤਾ ਲੱਗ ਜਾਣਾ। ਫਿਰ ਮੋਟੀ ਖਾਟੀ ਮੋਟੀ ਟਿਕਟ ਮਿਲੂਗੀ ਤੁਹਾਨੂੰ, ਔਫਿਸਰ ਤੁਹਾਡੇ ਪਿੱਛੇ ਗੱਡੀ ਲਾਊਗਾ। ਹੋ ਸਕਦਾ ਉਹ ਕਵੇ ਕਿ ਅੱਗੇ ਯੂ ਟਰਨ ਮਰਾ ਕੇ ਦੁਬਾਰਾ ਸਕੇਲ 'ਤੇ ਚੜ੍ਹ, ਜਾਂ ਫਿਰ ਤੁਹਾਨੂੰ ਫਾਈਨ ਕਰ ਸਕਦਾ ਹੈ ਨਾ, ਤੁਹਾਡੀ ਕੰਪਨੀ ਦੇ ਪੁਆਇੰਟ ਵੀ ਘੱਟ ਸਕਦੇ ਆ। ਬਹੁਤ ਸਾਰੀਆਂ ਗੱਲਾਂ, ਇਸ ਕਰਕੇ ਅੱਖਾਂ ਖੋਲ੍ਹ ਕੇ ਚੱਲਣਾ। ਸੋ ਇੱਧਰ ਸਕੇਲਾਂ ਵੀ ਕੋਈ ਖਾਸ ਹੈ ਨਹੀਂ ਗੀਆਂ, ਆਪਣੀ ਸਕੇਲ ਆ ਇੱਥੋਂ ਐਡਜਸਟ ਲੈਣਾ ਆਪਾਂ। ਇੱਧਰ ਜਿਹੜੀਆਂ ਸਕੇਲਾਂ ਦੋਨਾਂ ਪਾਸੇ ਦੀ ਇੱਕੋ ਸਕੇਲ ਆ ਨਾ, ਜਿਹੜੀ ਉੱਧਰੋਂ ਟ੍ਰੈਫਿਕ ਆ ਰਹੀ ਉਹ ਵੀ ਇੱਧਰਲੇ ਪਾਸਿਆਂ ਦੀ ਹੋ ਕੇ ਲੰਘੂਗੀ, ਉੱਧਰਲੇ ਪਾਸੇ ਹੈ ਨਹੀਂ ਗੀ ਸਕੇਲ ਕੋਈ ਵੀ। ਇੱਥੇ ਬਾਈ ਜੀ ਇਹਨਾਂ ਦਾ ਆਹ ਸਕੇਲ ਲੱਗੀ, ਕੰਡਾ ਕੁੰਡਾ ਲੱਗਾ, ਵੇਟ ਵੂਟ ਦੇਖਦੇ ਆ ਕਿ ਕੋਈ ਓਵਰ ਵੇਟ ਤਾਂ ਨਹੀਂ ਜਾ ਰਿਹਾ ਨਾ, ਅਤੇ ਜੇ ਓਵਰ ਵੇਟ ਹੋਊਗਾ ਤਾਂ ਤੁਹਾਨੂੰ ਸਾਈਡ 'ਤੇ ਪੁੱਲ ਕਰਾਉਣਗੇ, ਠੀਕ ਆ। ਜੇ ਉੱਦਾਂ ਵੀ ਜੇ ਵਿਹਲੇ, ਕਈ ਵਾਰੀ ਅਫਸਰ ਵਿਹਲੇ ਬੈਠੇ ਹੁੰਦੇ ਆ ਉਹ, ਫਿਰ ਉੱਦਾਂ ਵੀ ਇੰਸਪੈਕਸ਼ਨ ਲਈ ਬਾਹਰ ਕੱਢ ਲੈਂਦੇ ਬੰਦੇ ਨੂੰ ਨਾ, ਫਿਰ ਟਰੱਕ ਟ੍ਰੇਲਰ ਦੀ ਇੰਸਪੈਕਸ਼ਨ ਕਰਨ ਲੱਗ ਜਾਂਦੀ। ਵੈਸੇ ਵੇਟ ਸਕੇਲ ਨਹੀਂ ਹੈਗਾ ਇੰਸਪੈਕਸ਼ਨ ਸਟੇਸ਼ਨ ਲਿਖਿਆ ਇੱਥੇ, ਪਰ ਲੱਗਦਾ ਇੱਥੇ ਵੇਟ ਵੂਟ ਵੀ ਆ ਕਰਦੇ ਆ, ਥੱਲੇ ਲੱਗਾ ਤਾਂ ਹੈਗਾ ਜਗਾੜ ਜਿਹਾ ਇਹਨਾਂ ਦਾ। ਉਹ ਸਾਹਮਣੇ ਲਾਈਟਾਂ ਲੱਗੀਆਂ, ਉਹਨੂੰ ਆਪਾਂ ਲਾਈਟਾਂ ਨੂੰ ਫੋਲੋ ਕਰਨਾ ਹੁੰਦਾ। ਵੇਟ ਸਕੇਲ ਆ, ਵੇਟ ਸਕੇਲ ਨਿਊਫਾਊਂਡਲੈਂਡ ਲੈਬਰਾਡੋਰ। ਸੋ ਇੱਥੇ ਆਪਾਂ ਲਾਈਟ ਜੇ ਗ੍ਰੀਨ ਆ ਤੇ ਆਪਾਂ ਹੌਲੀ ਹੌਲੀ ਤੁਰੀ ਜਾਣਾ, ਰੈੱਡ ਹੋ ਗਈ ਤਾਂ ਰੁਕ ਜਾਣਾ, ਗ੍ਰੀਨ ਹੋ ਗਈ ਬਸ ਤੇ ਸਿੱਧਾ ਹੋ ਜਾਣਾ। ਜੇ ਯੈਲੋ ਆ ਤੇ ਫਿਰ ਪਾਰਕ ਐਂਡ ਰਿਪੋਰਟ, ਫਿਰ ਸਾਈਡ ਤੇ ਪਾਰਕ ਕਰਕੇ ਫਿਰ ਅੰਦਰ ਆਫਿਸ 'ਚ ਰਿਪੋਰਟ ਕਰਨਾ ਪੈਣਾ ਨਾ। ਉਹ ਹੁੰਦਾ ਜਦੋਂ ਕਿਤੇ ਓਵਰ ਵੇਟ ਹੁੰਦਾ ਜਾਂ ਕੋਈ ਚੱਕਰ ਉਹਨਾਂ ਨੂੰ ਲੱਗਦਾ ਕਿ ਹਾਂ ਵੀ ਕੁਛ ਗੜਬੜ ਹੈ, ਠੀਕ ਆ, ਫਿਰ ਉਸ ਹਿਸਾਬ ਨਾਲ ਲਾਈਟਾਂ ਦੇ ਹਿਸਾਬ ਨਾਲ ਆਪਾਂ ਚੱਲਣਾ ਹੁੰਦਾ। ਬਸ ਆਪਾਂ ਓਕੇ ਆ, ਵੇਟ ਵੂਟ ਆਪਣਾ ਓਕੇ ਆ, ਕਨੇਡਾ ਚ ਐਡਾ ਕੋਈ ਚੱਕਰ ਪੈਂਦਾ ਨਹੀਂ ਕਿਉਂਕਿ ਵੇਟ ਵਾਧੂ ਆਪਾਂ ਚੱਕ ਸਕਦੇ ਹਾਂ ਨਾ। ਯੂਐਸਏ 'ਚ ਚੱਕਰ ਪੈਂਦਾ, ਯੂਐਸਏ ਦੇ ਵਿੱਚ 34-34 ਹਜ਼ਾਰ ਹੁੰਦਾ ਦੋਨਾਂ ਐਕਸਲਾਂ ਦੇ, ਡਰਾਈਵ 'ਤੇ ਵੀ 34 ਅਤੇ ਟ੍ਰੇਲਰ ਐਕਸਲ 'ਤੇ ਵੀ 34 ਅਤੇ ਸਟੀਰ ਐਕਸਲ 'ਤੇ 12,000 ਪਾਊਂਡ, ਟੋਟਲ 80,000 ਗਰੋਸ ਹੋਣਾ ਚਾਹੀਦਾ ਯੂਐਸਏ ਦੇ ਵਿੱਚ। ਪਰ ਕਨੇਡਾ 'ਚ ਤਾਂ 39-39 ਹਜ਼ਾਰ ਤੁਸੀਂ ਚੱਕ ਸਕਦੇ ਹੋ ਨਾ, ਅਤੇ ਉੱਥੇ ਵਾਧੂ ਵੇਟ ਦਾ ਐਡਾ ਕੋਈ ਚੱਕਰ ਪੈਂਦਾ ਨਹੀਂ ਓਵਰ ਵੇਟ ਦਾ। ਇੰਸਪੈਕਸ਼ਨ ਹੁੰਦੀ ਆ ਆਪਣੀਆਂ ਗੱਡੀਆਂ ਹੈ ਨਾ, ਕਲੀਨ ਰੱਖੋ ਨਾ, ਟਰੱਕ ਟ੍ਰੇਲਰ ਦੀ ਇੰਸਪੈਕਸ਼ਨ ਸਵੇਰੇ ਕਰਕੇ ਤੁਰਿਆ ਕਰੋ। ਕਈ ਬੰਦੇ ਹੈਗੇ ਆ ਜਿਹੜੇ ਐਵੇਂ ਬਸ ਟਾਇਰ 'ਤੇ ਥੋੜ੍ਹੀ ਥੋੜ੍ਹੀ ਮਾਰ ਕੇ ਟਾਇਰ ਮਾੜੇ ਮੋਟੇ ਦੇ ਕੇ ਤੁਰ ਜਾਂਦੇ, ਉਹਦਾ ਟਰੱਕ ਦੀ ਹੁੱਡ ਵੀ ਨਹੀਂ ਖੋਲ੍ਹਦੇ। ਉਸ ਕਰਕੇ ਮੇਰਾ ਵੀਰ ਇੰਸਪੈਕਸ਼ਨ ਬਹੁਤ ਜ਼ਰੂਰੀ ਆ, ਸਵੇਰੇ ਜਦੋਂ ਵੀ ਉੱਠਦੇ ਆਪਣੀ ਪੂਰੀ ਟ੍ਰਿਪ ਚੰਗੀ ਤਰ੍ਹਾਂ ਕਰਕੇ ਤੁਰੋ, ਕਿਉਂਕਿ ਐਵੇਂ ਮਾੜੀ ਮੋਟੀ ਗੱਲ ਦੇ ਨਾਲ ਵੀ ਬਹੁਤ ਵੱਡਾ ਹਾਦਸਾ ਹੋ ਸਕਦਾ। ਜੇਕਰ ਮਾੜੀ ਮੋਟੀ ਵੀ ਪ੍ਰੋਬਲਮ ਹੋਈ ਨਾ, ਆਪਾਂ ਨਹੀਂ ਚੈੱਕ ਕਰਦੇ ਰੋਡ 'ਤੇ, ਸਾਨੂੰ ਪ੍ਰੋਬਲਮ ਆਊਗੀ,
ਸਕਦਾ, ਕਈ ਵਾਰੀ ਬੰਦਾ ਇਹੋ ਜਿਹੀ ਜਗ੍ਹਾ 'ਤੇ ਫਸਿਆ ਹੁੰਦਾ, ਠੀਕ ਆ, ਉੱਥੇ ਰੋਡ ਸਰਵਿਸ ਬਹੁਤ ਲੇਟ ਪਹੁੰਚਦੀ ਹੈ, ਫਿਰ ਟਾਈਮ ਆਪਣਾ ਹੀ ਖਰਾਬ ਹੁੰਦਾ, ਹੋਰ ਤਾਂ ਕਿਸੇ ਦਾ ਕੁਛ ਜਾਂਦਾ ਨਹੀਂ ਨਾ। ਸੋ ਇਸ ਕਰਕੇ ਫਰੀ ਟ੍ਰਿਪ ਵਧੀਆ ਤਰੀਕੇ ਨਾਲ ਕਰੋ ਮੇਰਾ ਵੀਰ। ਬਾਕੀ ਇੱਧਰ ਸੁੰਨਸਾਨ ਹੀ ਮਿਲਣੀ, ਜ਼ਿਆਦਾ ਐਡੀ ਕੋਈ ਚਹਿਲ ਪਹਿਲ ਹੈ ਨਹੀਂ ਗੀ। ਹਾਈਵੇ ਨੰਬਰ ਇੱਕ ਹੀ ਜਾਂਦਾ, ਲੰਬਾ ਹਾਈਵੇ ਆ, ਆਪਾਂ 850-900 ਕਿਲੋਮੀਟਰ ਇਹੀ ਹਾਈਵੇ 'ਤੇ ਰਹਿਣਾ, ਹਾਈਵੇ ਨੰਬਰ 1। ਠੀਕ ਆ, ਅੱਗੇ ਸ਼ਹਿਰ ਆਈ ਜਾਣੇ ਆ, ਆਪਣੀ ਬੇਅਰ ਰੋਬਟ 'ਚ ਡਿਲੀਵਰੀ ਆ, ਅਗਾਂਹ ਸੈਂਟ ਜੌਨ, ਮਾਊਂਟ ਪਰਲ, ਹੋਰ ਲੈਟਰ ਬਟਨ ਬਥੇਰੇ ਜਿਹੜੀਆਂ ਸਿਟੀ ਹੈਗੀਆਂ ਇੱਧਰ। ਅਤੇ ਆਪਣੇ ਪੰਜਾਬੀ ਬਾਈ ਵੀ ਇੱਧਰ ਕੰਮ ਕਰਦੇ ਆ, ਜਿੱਦਾਂ ਟਿਮ ਹੋਟਲ 'ਤੇ ਕੁੜੀਆਂ ਲੱਗੀਆਂ ਸੀ ਆਪਣੀਆਂ ਇੰਡੀਅਨ, ਹੈ ਨਾ, ਉਹ ਵੀ ਵਿਚਾਰੀਆਂ PR ਹੋਣ ਵਾਸਤੇ ਕੰਮ ਕਰਦੀਆਂ। ਅਤੇ ਨੈੱਟਵਰਕ ਜਿਹੜਾ ਫੋਨ ਦਾ ਉਹ ਘੱਟ ਆ ਇੱਧਰ, ਕਈਆਂ ਜਗ੍ਹਾ 'ਤੇ ਤਾਂ ਜਮ੍ਹਾਂ ਜ਼ੀਰੋ ਹੋ ਜਾਂਦਾ, ਇਸ ਕਰਕੇ ਆਪਣਾ ਧਿਆਨ ਨਾ ਆਉਣਾ ਜਿਹੜਾ ਵੀ ਬਾਈ ਇੱਧਰ ਆ ਰਿਹਾ। Thank you.
ਮਾਰਨਿੰਗ। ਅਗਲਾ ਦਿਨ ਚੜ੍ਹ ਗਿਆ, ਜਿਹੜਾ ਤੁਸੀਂ ਡਰੋਨ ਸ਼ੋਟ ਦੇਖਿਆ ਆਪਾਂ ਇੱਥੇ ਰਾਤੀ ਰੁਕੇ ਸੀ। ਸੋ ਛੋਟਾ ਜਿਹਾ ਕਹਿ ਲਓ ਕਿ ਟਰੱਕ ਸਟੋਪ ਤਾਂ ਨਹੀਂ ਕਹਿ ਸਕਦੇ, ਪਿੱਛੇ 5-6 ਟਰੱਕ ਲੱਗ ਜਾਂਦੇ ਆ। ਟਿਮ ਹੋਟਨ ਵੀ ਇੱਥੇ ਮਿਲ ਗਿਆ ਆਪਾਂ ਨੂੰ, ਸਾਬੇ ਵੀ ਮਿਲ ਗਿਆ, ANW ਵੀ ਮਿਲ ਗਿਆ। ਸਵੇਰੇ ਆਪਾਂ ਬ੍ਰੇਕਫਾਸਟ ਕਰਕੇ ਚੱਲ ਪਏ ਹਾਂ। ਅਤੇ ਆਪਣੀ ਲੋਕੇਸ਼ਨ ਹੈਗੀ ਸਿਰਫ ਇੱਥੋਂ ਅੱਧੇ ਘੰਟੇ ਦੀ, ਘੰਟੇ ਚ ਆਪਾਂ ਪਹੁੰਚ ਜਾਣਾ ਬਸ। ਹੁਣ ਡਿਲੀਵਰੀ ਆਪਣੀ ਔਨ ਟਾਈਮ ਆ, 7:45 ਆਪਾਂ ਪਹੁੰਚ ਰਹੇ ਹਾਂ, 8 ਆਪਣੀ ਅਪੁਆਇੰਟਮੈਂਟ ਆ। ਵਧੀਆ ਰਿਹਾ ਟ੍ਰਿਪ, ਅਰਾਊਂਡ 8.5-9 ਘੰਟੇ ਦੀ ਡਰਾਈਵ ਸੀਗੀ। ਆਪਾਂ ਜਦੋਂ ਫੈਰੀ ਤੋਂ ਉਤਰੇ ਹਾਂ ਪਰ ਆਪਾਂ ਨੂੰ ਲੱਗ ਹੀ ਚੱਲੇ ਆ 10 ਘੰਟੇ, ਅਰਾਊਂਡ 9:30-10 ਘੰਟੇ। ਬ੍ਰੇਕਾਂ ਲੈਂਦੇ ਹੋਏ ਰੁਕਦੇ ਨਾ, ਫਿਰ ਡਿਲੀਵਰੀ ਆਪਣੀ ਅੱਜ ਸੀਗੀ। ਕੱਲ੍ਹ ਆਪਾਂ ਪੂਰਾ ਦਿਨ ਡਰਾਈਵ ਕਰਦੇ ਰਹੇ, ਰਾਤੀ 7:30 ਆ ਕੇ ਆਪਾਂ ਰੁਕੇ ਸੀ। ਬਾਕੀ ਕਮੈਂਟ ਕਰਕੇ ਦੱਸਿਓ ਕਿਵੇਂ ਰਿਹਾ ਤੁਹਾਨੂੰ, ਗੇੜਾ ਕਿਵੇਂ ਲੱਗਿਆ। ਵੀਡੀਓ ਆਪਣੀ ਲੰਬੀ ਹੋਊਗੀ ਇਸ ਵਾਰੀ, ਪਰ ਜਿੰਨੀ ਵੀ ਬਣੂਗੀ ਆਪਾਂ ਬਣਾ ਦੇਣੀ ਆ। ਮੌਸਮ ਵਧੀਆ, ਠੰਡ ਆ ਸਵੇਰੇ ਸਵੇਰੇ, ਜ਼ਿਆਦਾਤਰ ਅਟਲਾਂਟਿਕ ਵਾਲੇ ਪਾਸੇ ਸਾਰੇ ਪਾਸੇ ਇੱਦਾਂ ਹੀ ਆ, ਸਵੇਰੇ ਸਵੇਰੇ ਠੰਡ ਹੋਣੀ ਸ਼ੁਰੂ ਹੋ ਗਈ ਆ। ਸੋ ਇੱਧਰ ਵੀ ਨਾਲ ਸਮੁੰਦਰ ਕੀ ਆਈ ਲੱਗਦਾ, ਸਾਡੇ ਆਈਲੈਂਡ 'ਚ ਵੀ ਸਮੁੰਦਰ ਜਿਹਾ ਲੱਗਦਾ, ਤਾਂ ਕਰਕੇ ਸਵੇਰੇ ਸਵੇਰੇ ਠੰਡ ਦਾ ਮਾਹੌਲ ਬਣਿਆ ਪਿਆ ਪੂਰਾ। ਆਪਾਂ ਹੁਣ ਚਾਹ ਚੂਹ ਚੱਕ ਲਈ ਆ, ਆਪਾਂ ਮੰਨਦੇ ਬਸ ਰੀਲੋਡ ਆ ਜੇ ਆਪਾਂ ਨੂੰ ਅੱਜ ਹੀ, ਲੋਡ ਕਰਾ ਕੇ ਆਪਾਂ ਵਾਪਸੀ ਵੱਲ ਨੂੰ ਚੱਲ ਪਈਏ। ਘੰਟੇ ਕੁ ਬਾਅਦ ਆਪਾਂ ਨੂੰ ਡੋਰ ਅਸਾਈਨ ਹੋਇਆ ਸੀਗਾ, ਡੌਕ ਮਿਲੀ ਆਪਾਂ ਨੂੰ 9 ਅਤੇ 9 ਲੱਗੇ ਆ। ਸੋ ਕਾਫੀ ਸਲੋ ਕਰ ਰਹੇ ਆ ਅਤੇ ਆਪਾਂ ਨੂੰ ਲੋਡ ਅਗਲਾ ਹਜੇ ਤੱਕ ਆਇਆ ਨਹੀਂ। ਸੋ ਮੈਨੂੰ ਲੱਗਦਾ ਕਿ ਲੋਡ ਅੱਜ ਆਪਾਂ ਨੂੰ ਮਿਲਣਾ ਨਹੀਂ ਹੈਗਾ, ਲੇਓਵਰ ਆਪਣੀ ਪਊਗੀ। ਸੋ ਫਾਈਨਲੀ ਇਹ ਵਾਲਾ ਗੇੜਾ ਆਪਣਾ ਵਧੀਆ ਰਿਹਾ। ਆਈ ਹੋਪ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ, ਚਾਹੇ ਲੰਬੀ ਹੋ ਗਈ ਪਰ ਗੇੜਾ ਓਵਰਆਲ ਵਧੀਆ ਰਿਹਾ। ਸੋ ਕੱਲ੍ਹ ਆਪਾਂ ਪੂਰਾ ਦਿਨ ਡਰਾਈਵ ਕਰਕੇ ਅਤੇ ਅੱਜ ਆਪਾਂ ਲੋਕੇਸ਼ਨ 'ਤੇ ਪਹੁੰਚ ਗਏ। ਆਪਾਂ ਫਾਈਨਲੀ ਫਿਰ ਜਿੱਥੇ ਰਾਤ ਰੁਕੇ ਸੀਗੇ ਉੱਥੇ ਪਹੁੰਚ ਕੇ ਸਲੀਪ ਪਾ ਦੇਵਾਂਗੇ, ਜੇ ਕੋਈ ਲੋਡ ਅੱਜ ਦਾ ਆਇਆ ਤਾਂ ਚੱਕ ਲਾਂਗੇ, ਨਹੀਂ ਤਾਂ ਮੋਸਟਲੀ ਕੱਲ੍ਹ ਨੂੰ ਲੋਡ ਆਪਾਂ ਨੂੰ ਆਊਗਾ, ਕੱਲ੍ਹ ਨੂੰ ਚੱਕ ਕੇ ਆਪਾਂ ਵਾਪਸ ਤੁਰ ਪਾਂਗੇ।
ਜਿਹੜੇ ਵੀ ਵੀਰਾਂ ਨੇ ਵੀਡੀਓ ਦੇਖੀ ਬਹੁਤ ਬਹੁਤ ਧੰਨਵਾਦ, ਥੈਂਕ ਯੂ ਵੈਰੀ ਮੱਚ। ਚੈਨਲ ਸਬਸਕ੍ਰਾਈਬ ਕਰੋ ਅਤੇ ਆਪਾਂ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ।